ਪਿੱਛੇ ਜੇ ਸੁਖਪਾਲ ਸਿੰਘ ਖਹਿਰਾ ਦਾ ਬਿਆਨ ਆਇਆ ਸੀ ਕਿ ਤੁਹਾਡੀ ਪੰਜਾਬ ਦੇ ਪੁਲਿਸ ਮੁਖੀ ਸਾਹਿਬ ਉਹਨਾਂ ਦੇ ਬੇਟੇ ਦੇ ਨਾਲ ਤੁਹਾਡੀ ਬੜੀ ਜਾਣ ਪਛਾਣ ਹੈ, ਇਸੇ ਕਰਕੇ ਸਿੱਧੂ ਮਨਮਾਨੀਆਂ ਕਰਦਾ ਕੁਛ ਹੈ ਮੈਂ ਨਾ ਕੁਛ ਚਲੋ ਠੀਕ ਹੈ, ਮੇਰੇ ਰਿਸਪੈਕਟਡ ਨੇ ਬਾਈ ਜੀ, ਠੀਕ ਹੈ। ਮੈਂ ਕੋਈ ਉਹਨਾਂ ਨੂੰ ਪੁੱਛੋ ਵੀ ਤੁਹਾਡੇ ਜਿਹੜੇ ਚਾਚੇ ਦੇ ਮੁੰਡੇ ਨੇ ਗਾ ਉਹਨਾਂ ਦੇ ਜਵਾਕ ਉਹ ਵੀ ਮੈਨੂੰ ਸੁਣਦੇ ਨੇ, ਠੀਕ ਹੈ ਨਾ। ਤੇ ਮੇਰੇ ਸਾਰੇ ਉਹਨਾਂ ਨੇ ਇਹ ਗੱਲ ਤਾਂ ਪਹਿਲਾਂ ਕਹੀ, ਉਹ ਕਹਿੰਦੇ ਬਈ ਅਸੀਂ ਸਾਡਾ ਬੱਚਾ ਅੱਗੇ ਵਧ ਰਿਹਾ, ਕੋਈ ਗੱਲ ਨਹੀਂ। ਜੀ ਜੀ, ਮੈਂ ਤਾਂ ਹੀ ਤਾਂ ਮੈਂ ਬਾਈ ਜੀ ਕਿਹਾ, ਜੇ ਉਹਨਾਂ ਨੇ ਮੇਰੀ ਰਿਸਪੈਕਟ ਕੀਤੀ ਤਾਂ ਹੀ ਮੈਂ ਡਬਲ ਬਾਈ ਜੀ ਕਹਿ ਕੇ ਰਿਸਪੈਕਟ ਕੀਤੀ, ਠੀਕ ਹੈ ਨਾ। ਵੀ ਸੁਣਨ ਨੂੰ ਤਾਂ ਤੁਹਾਡੇ ਬੱਚੇ ਵੀ ਸੁਣ ਰਹੇ ਨੇ ਜੀ ਮੈਨੂੰ, ਕੀ ਆਪਾਂ ਇਹਦਾ ਮਤਲਬ ਫਿਰ ਤੁਸੀਂ ਮੇਰੇ ਤੋਂ ਇਸ ਤਾਂ ਮੇਰੇ ਖਿਲਾਫ ਬਿਆਨ ਦਿੱਤਾ, ਫਿਰ ਤਾਂ ਤੁਹਾਨੂੰ ਮੇਰੀ ਰੱਖਣੀ ਚਾਹੀਦੀ ਸੀ ਵੀ ਨਹੀਂ ਸਿੱਧੂ ਸਹੀ ਹੈ। ਇੱਕ ਐਦਾਂ ਨਹੀਂ ਹੁੰਦਾ ਮੈਨੂੰ ਸਾਰੇ ਸੁਣਨ ਵਾਲੇ, ਮੇਰਾ ਫੀਲਡ ਅਲੱਗ ਹੈ, ਠੀਕ ਹੈ ਨਾ। ਹੋ ਸਕਦਾ ਮੈਨੂੰ DGP ਸਾਹਿਬ ਦੇ ਬੱਚੇ ਮੈਨੂੰ ਸੁਣਦੇ ਹੁਣ, ਫਿਰ ਪ੍ਰੋਫੈਸ਼ਨ ਆ ਯਾਰ, ਮੈਂ ਸਿੰਗਰ ਹਾਂ ਕੋਈ, ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਮੈਂ ਜਿਹੜੇ ਮੈਨੂੰ ਸੁਣਦੇ ਨੇ ਵੀ ਮੇਰੇ ਹੱਕ 'ਚ ਹੀ ਖੜ੍ਹਦੇ ਨੇ, ਠੀਕ ਹੈ। ਜਿੱਥੇ ਕਿਸੇ ਨੂੰ ਕੋਈ ਕ੍ਰਿਟੀਸਾਈਜ਼ ਕਰਨ ਵਾਲੀ ਗੱਲ ਹੈ, ਸੁਖਪਾਲ ਖਹਿਰਾ ਨੇ ਕੀਤਾ ਕਰਤਾ ਜੀ, ਠੀਕ ਹੈ, ਦੱਸ ਓਕੇ, ਆਪਾਂ ਐਕਸੈਪਟ ਕੀਤਾ, ਹਾਂਜੀ ਤੁਸੀਂ ਠੀਕ ਹੈ, ਤੁਹਾਨੂੰ ਇੱਦਾਂ ਲੱਗਿਆ, ਅਸੀਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ, ਤੁਸੀਂ ਕੀਤਾ। ਪਰ ਸਾਨੂੰ ਜਿਹੜੀਆਂ ਸਾਡਾ ਵਿਊ ਇਹ ਹੈ, ਠੀਕ ਹੈ ਨਾ, ਅਸੀਂ ਤੁਹਾਡੀ ਰਿਸਪੈਕਟ ਕੀਤੀ, ਸਾਡੇ ਦੀ ਕਰੋ, ਦੈਟਸ ਇਟ। ਸਿੱਧੂ ਅਕਸਰ ਹੀ ਗੱਲ ਕਰਦਾ ਹੁੰਦਾ ਕਿ ਦੋਸਤੋ ਅੱਜ ਮੇਰਾ ਟਾਈਮ ਹੈ, ਅੱਜ ਦਰਸ਼ਕਾਂ ਨਾਲ ਜਦੋਂ ਵੀ ਗੱਲ ਕਰਦਾ ਹੁੰਦਾ ਕਿ ਕਿਸੇ ਟਾਈਮ ਮੈਂ ਡਿੱਗ ਵੀ ਸਕਦਾ ਜਾਂ ਟਾਈਮ ਕੋਈ ਉਹ ਵੀ ਆ ਸਕਦਾ ਜਦੋਂ ਸਿੱਧੂ ਦਾ ਐਡਾ ਬਕਾਰ ਐਡਾ ਨਾਂ ਨਹੀਂ ਰਹੂਗਾ ਜੀ। ਮੈਂ ਸੋਚ ਰਿਹਾ ਸੀ ਕਿ ਜਿਸ ਤਰ੍ਹਾਂ ਬਾਲੀਵੁੱਡ ਹਾਲੀਵੁੱਡ ਦੇ ਵਿੱਚ ਬਹੁਤ ਸਾਰੇ ਨਾਂ ਨੇ ਜਿਹੜੇ, ਜਿਵੇਂ ਸੰਜੇ ਦੱਤ ਜੀ ਹੋਰਾਂ ਦੀ ਤੁਸੀਂ ਗੱਲ ਕਰ ਲਓ, ਸਲਮਾਨ ਖਾਨ ਹੋਰੀ ਆ, ਅਕਸ਼ੇ ਕੁਮਾਰ ਆ, ਅਮੀਰ ਖਾਨ ਆ, ਬੜੇ ਨਾਂ ਨੇ ਜਿਹੜੇ ਅੱਜ ਤੱਕ ਕਾਇਮ ਨੇ, ਜਿਹੜੇ 50 ਟੱਪ ਚੁੱਕੇ ਨੇ, ਤੇ ਤੁਸੀਂ ਹਲੇ ਚੜ੍ਹਦੀ ਉਮਰ 'ਚ ਕਿਉਂ ਡਰ ਰਹੇ ਹੋ? ਕਿਹੜੀ ਚੀਜ਼ ਤੋਂ ਡਰ ਰਹੇ ਜੀ? ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਨਾ ਸ਼ਾਇਦ ਆਪਣਾ ਉਹ ਅੱਜ ਨਹੀਂ, ਦੇਖੋ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹੀ ਗੱਲ ਤੁਹਾਨੂੰ ਪਹਿਲਾਂ ਵੀ ਕਹਿਣਾ ਵੀ ਜਿਉਣਾ ਝੂਠ ਤੇ ਮਰਨਾ ਸੱਚ, ਠੀਕ ਹੈ। ਜੇ ਤੁਸੀਂ ਉਸ ਚੀਜ਼ ਨੂੰ ਲੈ ਕੇ ਚੱਲੋਗੇ ਨਾ ਵੀ ਹਾਂ ਵੀ ਮਿੱਤਰਾ ਸਾਰਾ ਦਿਨ ਇਹ ਸਾਰੀ ਜ਼ਿੰਦਗੀ ਇਹ ਦਿੰਦੀ ਰਹਿਣੇ, ਹਿਸਾਬ ਨਾਲ ਚੱਲੀ। ਤੁਸੀਂ ਇਸ ਹਿਸਾਬ ਨਾਲ ਨਹੀਂ ਚੱਲਦੇ ਵੀ ਆਪਾਂ ਗਾਉਣ 'ਚ ਹੋਰ ਜ਼ਿਆਦਾ ਸੁਧਾਰ ਕਰਕੇ? ਨਹੀਂ, ਉਹ ਤਾਂ ਮੈਂ ਕਰ ਹੀ ਰਿਹਾ, ਚੱਲ ਹੀ ਰਹਿਣਾ। ਦੇਖੋ ਜੀ, ਮੇਰੀ ਗੱਲ ਸੁਣੋ, ਠੀਕ ਹੈ। ਕਈਆਂ ਦਾ ਨਾਮ ਹੁਣ ਸੈਫ ਅਲੀ ਖਾਨ ਹੋ ਗਿਆ, ਵੱਡੇ ਵੱਡੇ ਕਲਾਕਾਰ ਹੋ ਗਏ, ਸਾਰੇ ਨਾਮ ਦੇਖੋ ਉਹ ਚੱਲ ਸਕਦਾ ਜੀ, ਚੱਲੂਗਾ, ਬਾਹਲੀ ਵਧੀਆ ਗੱਲ, ਨਹੀਂ ਚੱਲੂਗਾ ਉਹ ਉਦੋਂ ਹੀ ਵਧੀਆ ਗੱਲ। ਤੁਸੀਂ ਲੰਬਾ ਟਾਈਮ ਗਾਉਣਾ ਸੋਚਿਆ ਹੋਇਆ? ਮੇਰਾ ਤਾਂ ਨਾ ਤੁਹਾਨੂੰ ਮੈਂ ਅੰਦੇਸ਼ਾ ਤੁਹਾਨੂੰ ਦੱਸਿਆ ਸੀ ਵੀ ਮੈਂ ਤਾਂ ਇੱਕ ਨੋਰਮਲ ਲਾਈਫ, ਵੀ ਮੈਂ ਤਾਂ ਇੱਕ ਤਰ੍ਹਾਂ ਦੀ ਇਸ ਚੀਜ਼ ਨੂੰ ਲੈ ਕੇ ਚੱਲ ਰਿਹਾ ਵੀ ਇਹ ਛੱਲ ਵੱਜੀ ਹੈ ਮੈਨੂੰ, ਵਾਹਿਗੁਰੂ ਨੇ ਕਿਰਪਾ ਕੀਤੀ ਹੈ ਵੀ ਤੂੰ ਮਿੱਤਰਾ ਤੇਰੇ ਕੋਲ ਜਿਹੜੇ ਸੋਰਸਸ ਨੇ ਆਮਦਨ ਦੇ, ਠੀਕ ਹੈ, ਵੀ ਉਹ ਠੀਕ ਨੇ, ਜਿਹੜੇ ਹਿਸਾਬ ਨਾਲ ਤੂੰ ਸ਼ੌਂਕ ਨੇ ਤੇਰੇ, ਠੀਕ ਹੈ। ਤੈਨੂੰ ਆਹ ਲੈ ਇੰਨਾ ਟਾਈਮ ਦਿੱਤਾ, ਕੈਸ਼ ਕਰ ਲਾ, ਸਾਰੀ ਜ਼ਿੰਦਗੀ ਨਜ਼ਾਰੇ ਲਈ। ਮੈਂ ਤਾਂ ਉਹ ਵੇਚ ਲੈ ਕੇ ਚੱਲਿਆ ਹੈ ਨਾ, ਉਹ ਮੈਂ ਪੂਰੇ ਕਰੀ ਵੀ ਜਾਂਦਾ, ਠੀਕ ਹੈ। ਗਾਹਾਂ ਜਵਾਕ ਜੋ ਵੀ ਜ਼ਿੰਦਗੀ ਮੇਰਾ ਫਿਊਚਰ ਹੋਊਗਾ, ਜਿਹੜਾ ਜਵਾਕ ਜੱਲਾ ਹੋਊਗਾ, ਆਪੇ ਹੀ ਸੈੱਟ ਹੁੰਦੇ ਰਹਿਣਗੇ ਜੀ। ਉਹ ਤਾਂ ਕੋਈ ਯਾਨੀ ਕਿ ਉਹ ਤਾਂ ਆਪੇ ਵਾਹਿਗੁਰੂ ਨੂੰ ਜੋ ਹੈ ਨਾ, ਮੈਂ ਤਾਂ ਇਹਨੂੰ ਇਹ ਲੈ ਕੇ ਚੱਲਾਂ ਵੀ ਵਾਹਿਗੁਰੂ ਮੈਨੂੰ ਗਿਫਟ ਮਿਲਿਆ ਥੋੜ੍ਹੇ ਟਾਈਮ ਲਈ, ਮੈਂ ਇਹਨੂੰ ਕੈਸ਼ ਕਰਦਾ, ਦੈਟਸ ਇਟ। ਹਾਂਜੀ, ਲੋਕਾਂ ਦਾ ਕਹਿਣਾ ਕਿ ਗਾਉਣਾ ਤਾਂ ਇੱਕ ਸਟੇਜ ਤੇ ਜਾ ਕੇ ਆਪਣੀ ਕਲਾ ਵਿਖਾਉਣੀ ਹੁੰਦੀ ਆ, ਤੇ ਸਿੱਧੂ ਕਿਤੇ ਜਹਾਜ਼ ਤੇ ਜਾ ਕੇ ਉਤਰਦਾ, ਕਿਤੇ ਹੱਥਕੜੀਆਂ ਲਵਾ ਕੇ ਸਟੇਜਾਂ ਤੇ ਜਾਂਦਾਗਾ। ਸਿੱਧੂ ਫੁਕਰਪੁਣੇ ਨੂੰ ਉਤਸ਼ਾਹਿਤ ਕਰ ਰਿਹਾ, ਗਾਇਕੀ ਵੱਲ ਉਹਦਾ ਘੱਟ ਧਿਆਨ ਆ, ਉਹ ਲੋਕਾਂ ਨੂੰ ਸ਼ੋਅ ਆਫ ਜ਼ਿਆਦਾ ਕਰਦਾ। ਠੀਕ ਹੈ ਜੀ। ਪਤਾ ਗੱਲ ਕੀ ਹੈ, ਲੋਕਾਂ ਦੇ ਅਕੋਰਡਿੰਗ ਇਹ ਹਰੇਕ ਦਾ ਓਪੀਨੀਅਨ ਹੈ ਵੀ ਤੁਹਾਨੂੰ ਫੁਕਰਪਣਾ ਕੀ ਲੱਗਦਾ। ਮੇਰੇ ਲਈ ਫੁਕਰਪਣੇ ਦੀ ਡੈਫੀਨੇਸ਼ਨ ਕੁਛ ਹੋਰ ਹੈ। ਮੇਰੇ ਲਈ ਫੁਕਰਪਣੇ ਦੀ ਡੈਫੀਨੇਸ਼ਨ ਇਹ ਵੀ ਜੇ ਤੁਸੀਂ ਬੂਟ ਪਾਏ ਹੋ, ਜਰਾਬਾਂ ਵੀ ਦਿਖਾਈ ਚੱਲੋ ਵੀ ਮੇਰੇ ਉਹਦੇ ਜਰਾਬਾਂ ਪਾਈਆਂ, ਮੈਨੂੰ ਫੁਕਰਪਣਾ ਨਹੀਂ ਲੱਗਦਾ। ਉਹ ਹਰੇਕ ਕੋਈ ਵੀ ਬੰਦਾ ਕਲਾਕਾਰ ਹੈ, ਤੁਸੀਂ 20 ਕਲਾਕਾਰਾਂ ਦੀਆਂ ਸਟੇਜਾਂ ਦੇਖੋ, ਕੋਈ ਲੈਂਬਰਗਿਨੀ ਦੇ ਐਂਟਰੀ ਮਾਰਦਾ, ਕੋਈ ਕਿਤੋਂ ਮਾਰਦਾ ਐਂਟਰੀ, ਫਿਰ ਕੀ ਹੋ ਗਿਆ ਜੇ ਅਸੀਂ ਹੱਥਕੜੀਆਂ 'ਚ ਮਾਰਤੀ, ਠੀਕ ਹੈ। ਸਾਡੇ ਲੋਕਾਂ ਨੇ ਅੰਦਾਜ਼, ਲੋਕਾਂ ਨੇ ਗਾਲਾਂ ਤਾਂ ਨਹੀਂ ਕੱਢੀਆਂ, ਤਾੜੀਆਂ ਮਾਰੀਆਂ ਉਸ ਚੀਜ਼ 'ਤੇ, ਠੀਕ ਹੈ ਯਾਰ, ਉਹ ਆਪਣਾ ਅੰਦਾਜ਼ ਹੈ ਹਰੇਕ। ਜਿਵੇਂ ਆਪਾਂ ਨੂੰ ਹੁਣ ਸ਼ਿਖਰ ਧਵਨ ਕੀ ਕਹਿੰਦੇ ਹੁੰਦੇ, ਕ੍ਰਿਕਟ ਖੇਡਦਾ, ਉਹ ਜੋ ਥਾਪੀ ਮਾਰੀ ਜਾਂਦਾ, ਕਬੱਡੀ ਤਾਂ ਨਹੀਂ ਖੇਡਦਾ। ਹੁਣ ਫਿਰ ਤੁਸੀਂ ਉਹ 'ਤੇ ਵੀ ਕਿੰਤੂ ਪਰੰਤੂ ਇਹਨੂੰ ਥਾਪੀ ਕਿਉਂ ਮਾਰੀ? ਮੈਨੂੰ ਵਧੀਆ ਲੱਗਦਾ ਮੈਂ ਮਾਰਤੀ, ਤੁਹਾਨੂੰ ਨਹੀਂ ਵਧੀਆ ਲੱਗਦਾ ਨਾ ਦੇਖੋ, ਕੱਟ ਕਰ ਦਿਓ ਉੱਥੋਂ, ਠੀਕ ਹੈ। ਵੀ ਇਹ ਕ੍ਰਿਟਿਸਿਜ਼ਮ ਹੈ, ਕਰੀ ਚੱਲੋ, ਠੀਕ ਹੈ। ਆਲੋਚਨਾ ਵਧੀਆ ਚੀਜ਼ ਹੈ, ਆਲੋਚਨਾ ਤੇ ਨਿੰਦੇ ਵਾਲੀ ਗੱਲ ਮੈਂ ਤੁਹਾਨੂੰ ਉਦੋਂ ਵੀ ਪਹਿਲੀ ਇੰਟਰਵਿਊ ਵੀ, ਆਲੋਚਨਾ ਵਧੀਆ ਚੀਜ਼ ਹੈ, ਆਲੋਚਨਾ ਤੋਂ ਬੰਦਾ ਸਿੱਖਦਾ ਹੀ ਹੈ। ਅਸੀਂ ਆਪਦੇ ਕਿਰਦਾਰ ਸੁਧਾਰਾਂਗੇ ਜਿੰਨੀ ਸਾਡੀ ਆਲੋਚਨਾ ਹੋਊਗੀ, ਠੀਕ ਹੈ। ਚੰਗੀ ਆਲੋਚਨਾ ਦਾ ਅਸੀਂ ਵੀ ਸਤਿਕਾਰ ਕਰਦੇ ਹਾਂ, ਦੈਟਸ ਇਟ ਜੀ। NRI ਲੋਕਾਂ ਦਾ ਇੱਕ ਤੁਹਾਡੇ ਤੇ ਬੜਾ ਸ਼ਿਕਵਾ ਗਿਲਾ ਗਾ, ਉਹ ਕਹਿੰਦੇ ਤੁਸੀਂ NRI ਲੋਕਾਂ ਨੂੰ ਟਾਰਗੇਟ ਕੀਤਾ ਜਦੋਂ ਤੁਸੀਂ ਗੁਰਬਖਸ਼ ਗਵਾਚੇ ਦੀ ਗੱਲ ਕੀਤੀ ਹੈ। ਨਹੀਂ, ਇਹ NRI ਲੋਕਾਂ ਦਾ ਸ਼ਿਕਵਾ ਨਹੀਂ ਹੈਗਾ। NRI 'ਚ ਤੁਸੀਂ ਹੁਣ ਵੀ ਮੇਰੇ ਗਾਣੇ ਚੱਲਦੇ ਨੇ, ਠੀਕ ਹੈ ਨਾ, ਹੁਣ ਵੀ ਲੋਕਾਂ ਨੂੰ ਇੰਨੇ ਮੈਸੇਜ ਆਉਂਦੇ ਆ, ਬਾਈ ਤੋਂ ਕੈਨੇਡਾ ਕਦੋਂ ਆਉਣਾ, ਬਾਈ ਅਮਰੀਕਾ ਕਦੋਂ ਆਉਣਾ। ਇਹ ਸ਼ਿਕਵਾ ਹੈਗਾ ਉਹਨਾਂ ਦਾ ਜਿਨ੍ਹਾਂ ਨੇ ਰੋਟੀਆਂ ਸੇਕਣੀਆਂ ਨੇ, ਠੀਕ ਹੈ। ਕਿਸੇ ਦੇ ਉਹ ਮੋਢਾ ਭਾਲਦੇ ਹੁੰਦੇ ਨੇ ਵੀ ਤੁਹਾਨੂੰ ਜਦੋਂ ਤੁਹਾਡਾ ਗਾਣਾ ਰਿਲੀਜ਼ ਹੋਇਆ ਸੀ, ਤੁਹਾਨੂੰ ਲੱਗਿਆ ਸੀ ਵੀ ਥੋੜਾ ਵਿਰੋਧ ਵੀ ਹੋ ਰਿਹਾ? ਬਾਈ ਮੈਨੂੰ ਪਤਾ, ਉਹ ਬਾਈ ਮੇਰਾ ਹਰੇਕ ਚੀਜ਼ 'ਚ ਵਿਰੋਧ ਹੁੰਦਾ, ਕਿਹੜੀ ਚੀਜ਼ 'ਚ ਨਹੀਂ ਹੋਇਆ ਵਿਰੋਧ ਮੇਰਾ ਅਜੇ ਤੱਕ। ਮੈਨੂੰ ਪਤਾ ਵੀ ਇਹਨਾਂ ਨੇ ਆਹ ਗਲਤ ਕਹਿਣਾ, ਮੈਨੂੰ ਪਤਾ। ਮੈਨੂੰ ਜੇ ਬੰਦਾ ਵਾਹਿਗੁਰੂ ਜੇ ਕਿਸੇ ਨੂੰ ਮੁਕਾਮ ਦਿੰਦਾ ਨਾ ਤਾਂ ਉਹਨੂੰ ਸਬਰ ਵੀ ਦਿੰਦਾ ਵੀ ਮਿੱਤਰਾ, ਜੇ ਤੈਨੂੰ ਮੈਂ ਚੜ੍ਹਾਈ, ਤੈਨੂੰ ਇੰਨੀ ਲੋਕਾਂ ਨੇ ਪਿਆਰ ਦੇ ਰਿਹਾ, ਤਾਂ ਗਾਲਾਂ ਲੈਣ ਦੀ ਵੀ ਹਿੰਮਤ ਰੱਖ, ਦੈਟਸ ਇਟ ਜੀ। ਕੋਈ ਇਸ਼ੂ ਨਹੀਂ, ਮੈਨੂੰ ਪਤਾ ਮੈਂ ਕਿਸੇ ਦਾ, ਮੈਂ NRI ਯਾਰ, ਮੇਰੇ ਕੋਈ ਦੁਸ਼ਮਣ ਨੇ, ਮੈਂ ਆਪ ਬਾਹਰੋਂ ਆਇਆ, ਠੀਕ ਹੈ ਨਾ। ਮੈਨੂੰ ਇੰਨਾ ਲੋਕ ਪਿਆਰ ਕਰਦੇ ਨੇ, ਮੈਂ ਕਿਉਂ ਕਿਸੇ ਬਾਰੇ ਮਾੜਾ ਬੋਲੂੰਗਾ? ਇਹ ਇੱਕ ਤਰ੍ਹਾਂ ਦੀ ਯਾਨੀ ਕਿ ਤੁਹਾਨੂੰ ਮੈਂ ਜਿਹੜੀ ਕਿਹਾ ਵੀ ਜਿਨ੍ਹਾਂ ਨੇ ਨਗੋਚ ਕੱਢਣੀ ਹੈ ਉਹਨਾਂ ਨੇ ਕੱਢ ਹੀ ਦੇਣੀ ਹੈ, ਦੈਟਸ ਇਟ।
ਜਿਸ ਤਰ੍ਹਾਂ ਆਪਾਂ ਗੱਲਬਾਤ ਕਰ ਰਹੇ ਹਾਂ, ਇਸ ਗੱਲਬਾਤ ਦੇ ਵਿੱਚ ਮੇਰੇ ਮਨ ਦੇ ਵਿੱਚ ਇੱਕ ਜਿਹੜੀ ਹੋਰ ਗੱਲ ਆਈ ਹੈ, ਜਿਸ ਤਰ੍ਹਾਂ ਪੰਜਾਬੀਆਂ ਦੇ ਵਿੱਚ ਕਿਤੇ ਨਾ ਕਿਤੇ ਜਦੋਂ ਚਾਰ ਬੰਦਿਆਂ 'ਚ ਜਾ ਕੇ ਖੜਦੇ ਆ ਤਾਂ ਪਤਾ ਲੱਗਦਾ ਉਹ ਗੱਲਾਂ ਕਰਦੇ ਕਿ ਸਿੱਧੂ ਯਾਰ ਇੱਕ ਪਾਸੇ ਗਾਈ ਜਾ ਰਿਹਾ, ਕਦੇ ਨਾ ਕਦੇ ਉਹਨੇ ਕਿਸਾਨੀ ਤੇ ਜਵਾਨੀ ਤੇ ਨਸ਼ਿਆਂ ਤੇ ਕੁਛ ਇਦਾਂ ਦਾ ਪੰਜਾਬ ਲਈ ਨਹੀਂ ਗਾਇਆ। ਨਸ਼ਿਆਂ ਦੇ ਤਾਂ ਮੈਂ ਕਦੀ ਨਹੀਂ ਗਾਇਆ ਜੀ, ਮੈਂ ਨਸ਼ਾ ਗਾਣੇ 'ਚ ਹੀ ਨਹੀਂ ਵਰਤਿਆ। ਨਸ਼ਿਆਂ ਦੇ ਵਿਰੋਧ ਦੇ ਵਿੱਚ ਵਿਰੋਧ ਹੀ ਹੈ ਮੇਰਾ ਜੀ, ਉਹ ਸਾਇਲੈਂਟ ਵਿਰੋਧ ਹੈ। ਮੈਂ ਪ੍ਰਮੋਟ ਹੀ ਨਹੀਂ ਕਰ ਰਿਹਾ। ਮੈਂ ਕਦੇ ਕਿਹਾ ਵੀ ਮੈਂ ਫੀਮ ਖਾ ਕੇ ਫਲਾਨਾ ਧਮਕਾ ਕਰ ਦੋ, ਦਾਰੂ ਪੀ ਕੇ ਆ ਕਰ ਦੋ, ਠੀਕ ਹੈ ਨਾ ਵੀ। ਪੰਜਾਬ ਦੇ ਹਿੱਤਾਂ ਲਈ ਗਾਉਂਗੇ? ਪੰਜਾਬ ਦੇ ਹਿੱਤਾਂ ਲਈ ਤਾਂ ਜੀ ਅਸੀਂ ਆਲਵੇਜ਼ ਖੜੇ ਹਾਂ। ਵਾਰਸ ਭਰਾਵਾਂ ਦਾ ਮੈਂ ਇੱਥੇ ਗੱਲ ਕਰਨੀ ਚਾਹਾਂਗਾ। ਹੁਣੇ ਗਿੱਲਰੋਂ ਤੇ ਉਹਨਾਂ ਦਾ ਗਾਣਾ ਆਇਆ, ਉਹ ਕਿਸਾਨੀ ਦੀ ਗੱਲ ਕੀਤੀ ਆ। ਜੇ ਸਿੱਧੂ ਕਰੇਗਾ ਮੇਰਾ ਖਿਆਲ ਤੁਸੀਂ ਤਾਂ ਹੁਣ ਜੱਟ ਜ਼ਿਮੀਂਦਾਰ ਹੋ, ਖੁਦ ਜ਼ਮੀਨ ਨੂੰ ਪਿਆਰ ਕਰਨਾ। ਪ੍ਰੈਕਟੀਕਲੀ ਕਰਕੇ ਦਿਖਾ ਰਿਹਾ, ਪ੍ਰੈਕਟੀਕਲੀ ਮੈਂ ਤਾਂ ਟਰੈਕਟਰ ਲਈ ਖੇਤ ਤੁਰਿਆ ਫਿਰਦਾ ਹੁਣ, ਮੈਂ ਆਪਦਾ ਆਪ ਕੰਮ ਹੱਥੀਂ ਆਪ ਕਰਦਾ। ਇਦੋਂ ਵੱਧ ਕੀ ਕਿਸਾਨੀ ਨੂੰ ਪ੍ਰਮੋਟ ਕਰਾਂਗੇ? ਗਾਣਿਆਂ 'ਚ ਕਰੋਗੇ ਬਾਈ? ਗਾਣਿਆਂ 'ਚ ਵੀ ਮੈਨੂੰ ਕੋਈ ਰੌਲਾ ਹੀ ਨਹੀਂ ਯਾਰ, ਦਿੱਕਤ ਹੀ ਕੋਈ ਨਹੀਂ। ਜੇ ਉੱਦਾਂ ਨਹੀਂ ਮੰਗ ਹੋਊਗੀ ਤਾਂ ਮੈਂ ਜ਼ਰੂਰ ਨਾਲ ਖੜੂੰਗਾ ਬਾਈ। ਜੇ ਕਿਸੇ ਦਾ ਕੋਈ ਭਲਾ ਹੁੰਦਾ ਮੇਰੇ 2 ਅੱਖਰ ਗਾਉਣ ਨਾਲ ਤਾਂ ਕਿਉਂ ਨਹੀਂ, ਵਾਈ ਨਾਟ। ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਨਾ, ਆ ਜਿਹੜਾ ਕਿਸਾਨੀ ਦਾ ਰੌਲਾ ਪਾਉਂਦੇ ਨੇ ਵੀ ਅਸੀਂ ਗਾਣਿਆਂ 'ਚ ਕਿਸਾਨਾਂ ਤੇ ਗਾਣਾ ਕੱਢਤੇ, ਕਿਆ ਕੀਤਾ ਉਹਨਾਂ ਨੇ ਕਿਸਾਨਾਂ ਲਈ? ਠੀਕ ਹੈ ਨਾ, 2 ਬੰਦਿਆਂ ਨੂੰ ਲੱਖ ਰੁਪਈਆ ਦੇ ਕੇ ਫੋਟੋ ਖਿਚਾ ਕੇ ਕਿਸਾਨੀ ਦਾ ਫਾਇਦਾ ਨਹੀਂ ਹੁੰਦਾ। ਚਲਾਓ ਟਰੈਕਟਰ ਬਰਾਬਰ ਆ ਕੇ ਖੇਤ ਕੰਮ ਕਰੋ, ਲੋਕਾਂ ਨੂੰ ਪਤਾ ਲੱਗੇ ਵੀ ਬਾਈ ਹਾਂ ਉਹ ਬੰਦੇ ਦਾ ਕੰਮ ਸੀ, ਉਹਨੇ ਟਰੈਕਟਰ ਲੈ ਕੇ ਖੇਤ ਕੰਮ ਕਰ ਰਿਹਾ ਉਹ। ਠੀਕ ਹੈ, ਕਿਸਾਨੀ 'ਚ ਗਾਉਣਾ, ਦਰਦ ਆਨਲਾਈਨ ਸ਼ੋਅ ਕਰਨਾ ਸਾਰੇ ਕਰ ਲੈਂਦੇ ਆ ਬਾਈ। ਠੀਕ ਹੈ, ਰਾਸ਼ਨ ਬਹੁਤ ਬੰਦਿਆਂ ਨੇ ਵੰਡਿਆ ਐਤਕੀ, ਠੀਕ ਹੈ, ਮੈਂ ਵੀ ਵੰਡਿਆ, ਪਰ ਵੀ ਠੀਕ ਹੈ ਯਾਰ। ਤੁਸੀਂ ਜੇ ਤੁਹਾਡੇ ਕੋਲ 4 ਪੈਸੇ ਹੈਗੇ, ਚੰਡੀਗੜ੍ਹ ਕੋਠੀ ਕਿਉਂ ਪਾਈ ਬਾਈ? ਤੁਸੀਂ 10 ਕਾਰਾਂ ਲੈ ਕੇ ਤੁਸੀਂ ਚੰਡੀਗੜ੍ਹ ਲੈ ਰਹੇ ਹੋ, ਤੁਸੀਂ ਪਿੰਡ ਰਹੋ, ਆਪਦੇ ਬੰਦਿਆਂ 'ਚ ਰਹੋ, ਠੀਕ ਹੈ, ਕਰੋ ਫਾਇਦਾ। ਕਿਸਾਨ ਨਾ ਰਹੋ, ਕਿੱਥੇ ਲੋੜ ਪੈਂਦੀ ਉਹਨਾਂ ਦੀ ਹੈਲਪ ਕਰੋ। ਠੀਕ ਹੈ, ਇਹ ਗੱਲਾਂ ਬਾਈ ਗਾਣਿਆਂ 'ਚ ਕਹੇ ਪੰਜਾਬ ਦੀ ਕਿਸਾਨੀ ਮਾਰਤੀ। ਮਨਮੋਹਨ ਵਾਰਸ ਜੀ ਹੁਣਾਂ ਦਾ ਮੈਂ ਬਹੁਤ ਜ਼ਿਆਦਾ ਆਦਰ ਕਰਦਾ। ਠੀਕ ਹੈ, ਮੇਰੀ ਇੱਕ ਵਾਰੀ ਫੋਨ ਤੇ ਗੱਲ ਵੀ ਹੋਈ ਉਹਨਾਂ ਦਾ ਤੇ ਤੁਸੀਂ ਉਹ ਗਾਣੇ ਦੀ ਕਥ ਨਹੀਂ ਸੁਣੋ, ਉਹ ਮੇਰੇ ਭਰਾ ਨਹੀਂ ਲਿਖੇ, ਗਿੱਲਰੋਂ ਤੇ ਲਿਖੇ, ਉਹ ਮੇਰਾ ਬਹੁਤ ਵਧੀਆ ਮਿੱਤਰ ਹੈ। ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ, ਇਹ ਗੱਲ ਕਿਸੇ ਹੋਰ ਦੀ ਹੈ ਵੀ ਜਿਹੜੇ ਕਿਸਾਨੀ ਦਾ ਰੌਲਾ ਪਾਉਂਦੇ ਨੇ ਵੀ ਜੀ ਅਸੀਂ ਕਿਸਾਨੀ ਦਾ ਇਹ ਕਰਤਾ। ਕੁਛ ਨਹੀਂ ਕੀਤਾ ਕਿਸਾਨੀ ਦਾ। ਜਿਹੜੇ ਬੋਲਦੇ ਨੇ ਮਨਮੋਹਨ ਵਾਰਸ ਜੀ ਹੁਣਾਂ ਨੇ ਗਾਇਆ, ਉਹਨਾਂ ਨੇ ਬੋਲਿਆ। ਮੈਂ ਉਸ ਦਿਨ ਸਪੈਸ਼ਲ ਪੋਸਟ ਪਾਈ, ਮੈਂ ਕਿਹਾ ਯਾਰ ਮਨਮੋਹਨ ਵਾਰਸ ਜੀ ਨੇ ਗਾਇਆ, ਹਰਭਜਨ ਮਾਨ ਜੀ ਨੇ ਕਹਿੰਦੇ, ਹਰਭਜਨ ਮਾਨ ਜੀ ਕਹਿੰਦੇ ਨੇ ਵੀ ਪੂਰਨ ਭਗਤ ਦਾ ਕਿੱਸਾ ਗਾਇਆ। ਬਾਈ ਜਿੰਨੇ ਤੁਸੀਂ ਬੁੱਧੀਜੀਵ 8-9 ਤੁਸੀਂ ਕਿਉਂ ਨਹੀਂ ਸ਼ੇਅਰ ਕੀਤਾ ਬਾਈ? ਸਾਡੇ ਵਾਲੇ ਗਾਣੇ ਤੋਂ ਤੁਹਾਡੀ ਬੜੀ ਨਿਗਾਹ ਹੁੰਦੀ ਹੈ ਵੀ ਬਾਈ ਉਹਨੇ ਹਥਿਆਰ ਨੂੰ ਕਹਿਤਾ, ਯਾਰ ਆ ਵੀ ਤਾਂ ਮੈਂ ਸ਼ੇਅਰ ਕੀਤਾ ਹੋਊਗਾ ਨਾ, ਜਿਹਨੂੰ ਤੁਸੀਂ ਮਾੜਾ ਕਹਿਣਾ ਤੁਸੀਂ ਕਰ ਦਿਓ। ਅਸਲ 'ਚ ਤੁਹਾਡੇ ਸ਼ੇਅਰ ਦੀ ਵੀ ਕੋਈ ਫਿਕਰ ਨਹੀਂ ਲੋਕਾਂ ਨੂੰ, ਪਰ ਲੋਕਾਂ ਦੇ ਮੂੰਹ ਨਹੀਂ ਕਰ ਦਿਓ। ਤੁਸੀਂ ਕਿਹੜਾ ਕੋਈ ਵੀ ਬਹੁਤ ਘੈਂਟ ਹੋ ਵੀ ਜਾਂ ਤੁਸੀਂ ਕਰਕੇ ਕਰਦੇ। ਪਰ ਗੱਲ ਇਹ ਹੈ ਵੀ ਯਾਰ ਜ਼ਿੰਮੇਵਾਰੀਆਂ, ਜੇ ਤੁਸੀਂ ਲੋਕਾਂ ਨੂੰ ਰਿਸਪੌਂਸਿਬਿਲਿਟੀਜ਼ ਦਾ ਦਾਅਵਾ ਦੇ ਕੇ ਕਿਸੇ ਨੂੰ ਬਦਨਾਮ ਕਰ ਰਹੇ ਤਾਂ ਤੁਸੀਂ ਆਪਣੀਆਂ ਰਿਸਪੌਂਸਿਬਿਲਿਟੀਜ਼ ਕਿਉਂ ਨਹੀਂ ਅਦਾ ਕਰਦੇ? ਦੈਟਸ ਇਟ, ਰੌਲਾ ਇੱਥੇ ਹੈ। ਜੇ ਆਪਾਂ ਆਪੋ ਆਪਣੀ ਜ਼ਿੰਮੇਵਾਰੀ ਆਪਾਂ ਆਪ ਚੱਕਣ ਲੱਗ ਜਾਈਏ ਨਾ ਜੀ, ਤਾਂ ਸਾਰਾ ਰੌਲਾ ਨਿਬੜ ਜੇ। ਹੁਣ ਕਈ ਕਰੀਤੀਆਂ ਸਾਡੇ ਆਪਸ 'ਚ ਵੀ ਨੇ, ਜੱਟ ਬੁੱਧੀ 'ਚ ਅਸੀਂ ਵਿਆਹਾਂ ਦੇ ਖਰਚੇ ਕਰ ਲੈਂਦੇ, ਅਸੀਂ ਵੀ ਕਰਦੇ ਹਾਂ ਸਾਰੇ। ਇਹ ਸਾਰਿਆਂ 'ਚ ਕਮੀਆਂ ਨੇ ਵੀ ਜੇ ਆਪਾਂ ਥੋੜ੍ਹਾ ਜਿਹਾ ਆਪਦੇ ਆਪ ਨੂੰ ਸੁਧਾਰ ਲਈਏ, ਸਰਕਾਰ ਆਪਣੀ ਜ਼ਿੰਮੇਵਾਰੀ ਚੱਕਣ ਲੱਗ ਜਾਣ, ਕਲਾਕਾਰ ਆਪਣੀ ਚੱਕਣ ਲੱਗ, ਕਿਸਾਨ ਆਪਣੀ ਚੱਕਣ ਲੱਗ ਜੇ, ਮਜ਼ਦੂਰ ਆਪਣੀ ਚੱਕਣ, ਤਾਂ ਇੱਕ ਸਿਸਟਮ ਹੈ। ਜਦੋਂ ਵੀ ਮੇਰੀ ਜ਼ਿੰਮੇਵਾਰੀ ਕਿਸੇ ਹੋਰ ਤੇ ਪੈ ਗਈ ਤਾਂ ਖੇਡ ਖਤਮ। ਇਹ ਬੈਲੈਂਸ ਨਾਲ ਚੱਲੂਗਾ ਸਾਰਾ ਕੁਛ। ਜੇ ਜਿੰਨੀ ਕੁ ਆਪਣੀ ਸੋਚ ਹੈ ਵੀ ਆਪਾਂ ਕੋਈ ਜ਼ਿਆਦਾ ਕੋਈ ਨੌਲੇਜ ਤਾਂ ਨਹੀਂ ਹੈਗੀ, ਪਰ ਇਹ ਗੱਲ ਹੈ ਵੀ ਇਹ ਜਿਹੜਾ ਬਾਈ ਕਿਸਾਨੀ ਦਾ ਰੌਲਾ ਨਾ ਬਾਈ, ਕਿਸਾਨੀ ਤੁਸੀਂ ਖੇਤੀ ਕਰੋ ਹੈ ਨਾ। ਹੁਣ ਜੇ ਮੇਰੇ ਕੋਲ 4 ਪੈਸੇ ਆਏ, ਮੈਂ ਫਲੈਟ ਬਾਹਰ ਵੀ ਤਾਂ ਲੈ ਸਕਦਾ ਸੀ, ਰਹਿ ਸਕਦਾ ਸੀ, ਪਰ ਮੈਂ ਉਹਦਾ ਜ਼ਮੀਨ ਲਈ। ਠੀਕ ਹੈ, ਜ਼ਮੀਨ ਲੈ ਕੇ ਖੇਤੀ ਕਰਨ ਲੱਗਿਆ ਆਪ। ਠੀਕ ਹੈ ਨਾ, ਅੱਜ ਵੀ ਆਪਾਂ ਆਪਦੇ ਖੇਤ ਬੈਠੇ ਹਾਂ। ਠੀਕ ਹੈ ਨਾ, ਵੀ ਕਿਸਾਨੀ ਦਾ ਇਕੱਲੇ ਦਾਅਵੇ ਨਾ ਕਰੋ, ਗਾਉਣਿਆਂ 'ਚ ਨਾ ਗਾਓ ਜੀ ਕਿਸਾਨੀ ਰੋਲਤੀ, ਜੱਟ ਦੀ ਕਿਸਮਤ, ਐ ਨਹੀਂ ਯਾਰ। ਠੀਕ ਹੈ ਨਾ, ਜਿਹੜੇ ਜੱਟ ਮਿਹਨਤ ਕਰ ਰਹੇ ਨੇ ਨਾ, ਜੱਟਾਂ ਦੀ ਕਿਸਮਤ ਵੀ ਬਹੁਤ ਵਧੀਆ ਨਾ। ਠੀਕ ਹੈ ਨਾ, ਵੀ ਉਹ ਠੀਕ ਹੈ ਯਾਰ, ਸਾਰਿਆਂ ਤੇ ਹਰੇਕ ਕਿੱਤੇ ਦੇ ਵਿੱਚ ਕਦੇ ਨਾ ਕਦੇ ਆ ਰਹੇ ਨੇ ਕੁਛ ਨਾ ਕੁਛ, ਕੋਈ ਰੌਲਾ ਨਹੀਂ ਹੈਗਾ। ਵੀ ਕਈ ਵਾਰੀ ਚੀਜ਼ਾਂ ਹੁੰਦੀਆਂ ਵੀ ਉਹਨੂੰ ਉਪਲਬਧ ਕਰੋ ਯਾਰ, ਖੇਤੀ ਕਰੋ। ਠੀਕ ਹੈ, ਮੈਂ ਕਰ ਰਿਹਾ, ਤੁਸੀਂ ਮੈਨੂੰ ਕਹਿ ਰਹੇ ਹੋ ਵੀ ਕਿਸਾਨੀ ਨੂੰ, ਯਾਰ ਮੈਂ ਤਾਂ ਆਪਦੇ ਖੇਤ ਆਪਦਾ ਕੰਮ ਆਪ ਕਰ ਰਿਹਾ, ਤੁਸੀਂ ਕਰੋ। ਹੁਣ ਚੰਡੀਗੜ੍ਹ ਬਹਿ ਕੇ ਮੈਂ ਲਿਖੀ ਜਾਵਾਂ ਜੀ ਘਰ ਦੇ ਕਿਸਾਨੀ ਨੂੰ ਖਤਰਾ ਹੋ ਗਿਆ, ਇਹ ਤਾਂ ਮਾੜੀ ਗੱਲ ਹੈ। ਜਾਂ ਤੁਸੀਂ ਉੱਥੇ ਰਹੋ, ਫਿਰ ਗੱਲ ਕਰੋ, ਫਿਰ ਉਹ ਚੀਜ਼ ਦਾ ਤੁਕ ਬਣਦਾ। ਪਿੱਛੇ ਜੇ ਤੁਹਾਡੀ ਇੱਕ ਵੀਡੀਓ ਆਈ ਸੀ, ਵੀਡੀਓ ਦੇ ਵਿੱਚ ਤੁਹਾਡਾ ਮੇਰਾ ਖਿਆਲ ਚਲਾਨ ਕੱਟਿਆ ਜਾ ਰਿਹਾ ਸੀ ਜੀ। ਉਸ ਵਕਤ ਵੀ ਤੁਹਾਡੀ ਕੋਈ ਵੱਡੀ ਗਲਤੀ ਸੀ? ਮੇਰੇ ਸ਼ੀਸ਼ੇ ਕਾਲੇ ਸੀ ਜੀ। ਅੱਛਾ ਜੀ। ਤੇ ਹੁਣ ਉਹਦੇ 'ਚ ਵੀ ਮੇਰੀ ਇੱਕ ਤਰਾਸਦੀ ਹੈਗੀ, ਮੈਂ ਹੁਣ ਤੁਹਾਨੂੰ ਕੀ ਦੱਸਾਂ ਵੀ ਮੈਂ ਕਿਸੇ ਕਾਰ 'ਚ ਬੈਠਾ ਬਾਈ, ਤੁਸੀਂ ਹੁਣ ਆਪਾਂ ਘਰ ਤੋਂ ਇੱਥੇ ਆਏ ਹਾਂ, ਖੇਤ ਆਏ ਹਾਂ, ਕਿਲੋਮੀਟਰ ਦਾ ਰਸਤਾ ਵੀ ਨਹੀਂ ਹੈਗਾ। ਵੀ ਜੇ ਘਰ ਤੋਂ ਖੇਤ ਆਉਣ ਸਾਰ 5 ਗੱਡੀਆਂ ਆਪਣੇ ਮਗਰ ਲੱਗ ਸਕਦੀਆਂ, ਕਿੰਨੇ ਲੋਕ ਸੀ ਉਹਨਾਂ ਨੂੰ ਮੈਂ ਉੱਥੇ ਹੀ ਤੋਰਤਾ ਫੋਟੋ ਕਰਾ ਕੇ ਵੀ ਚਲੋ ਤੁਸੀਂ ਭਾਈ ਜਾਓ। ਦੋਸਤੋ ਤੁਹਾਨੂੰ ਦੱਸ ਦਈਏ ਕਿ ਜਦੋਂ ਅਸੀਂ ਸਿੱਧੂ ਮੂਸੇ ਦੇ ਘਰ ਤੋਂ ਖੇਤ ਵੱਲ ਨੂੰ ਨਿਕਲੇ ਤਾਂ ਗੇਟ ਦੇ ਬਾਹਰ ਵੀ ਦਿੱਲੀ ਤੱਕ ਲੋਕ ਆਏ ਖੜੇ ਸੀ ਜਿਹੜੇ ਸਿੱਧੂ ਉਹਨਾਂ ਨੂੰ ਮਿਲਣਾ ਚਾਹੁੰਦੇ ਸੀ। ਜਸਟ ਸਵੇਰੇ ਮੇਰੇ ਖਿਆਲ 5-6 ਵਜੇ ਦੇ ਉਹ ਕਹਿ ਰਹੇ ਸੀ ਕਿ ਅਸੀਂ ਖੜੇ ਹਾਂ, ਤੇ ਰਸਤੇ ਦੇ ਵਿੱਚ ਵੀ ਜਿਵੇਂ ਦੱਸ ਰਹੇ ਕਿ 5-7 ਗੱਡੀਆਂ ਜਿਹੜੀਆਂ ਇਹਨਾਂ ਨੂੰ ਰਿਕੁਐਸਟ ਕਰਕੇ ਮੋੜਨੀਆਂ ਪਈਆਂ। ਇਹੋ ਜਿਹੇ ਹਾਲਾਤ ਨੇ, ਇਹੀ ਕਾਰਨ ਕਾਲੇ ਸ਼ੀਸ਼ਿਆਂ ਦਾ। ਮੈਂ ਉਹੀ ਤੁਹਾਨੂੰ ਮੈਂ ਦੱਸਦਾ ਵੀ ਜੇ ਹੁਣ ਮੰਨ ਲਓ ਵੀ ਮੈਂ ਕਾਲੇ ਸ਼ੀਸ਼ੇ, ਉਹ ਹੁਣ ਤਾਂ ਚਲੋ ਆਪਾਂ ਫਰੀ ਸੀ, ਆਪਾਂ ਉਹਨਾਂ ਨੂੰ ਸਮਝਾ ਬੁਝਾ ਕੇ ਵੀ ਵੀਰੇ ਤੁਸੀਂ ਜਾਓ ਵਾਪਸ, ਅਸੀਂ ਕੋਈ ਕੰਮ ਕਰਨਾ ਹੈ ਸਾਡਾ ਤਾਂ। ਮੰਨ ਲਓ ਕਿਤੇ ਨਾ ਕਿਤੇ ਕੋਈ ਮੈਨੂੰ ਐਮਰਜੈਂਸੀ ਹੈ,
ਮੈਂ ਕਿਵੇਂ ਨਿਕਲੂੰਗਾ ਜੀ। ਠੀਕ ਹੈ, ਲੋਕਾਂ ਦੀਆਂ ਗੱਡੀਆਂ ਅੱਗੇ, ਮੈਂ ਇਹ ਨਹੀਂ ਕਹਿੰਦਾ ਵੀ ਕੋਈ ਮਾੜੀ ਗੱਲ ਹੈ, ਮੈਨੂੰ ਪਿਆਰ ਕਰਦੇ ਨੇ ਉਹ, ਮੈਨੂੰ ਕੋਈ ਉਹਨਾਂ ਤੋਂ ਕੋਈ ਉਹ ਨਹੀਂ, ਬਸ ਮੈਨੂੰ ਥੋੜ੍ਹਾ ਜਿਹਾ ਕਈ ਵਾਰੀ ਪ੍ਰਾਈਵੇਸੀ ਥੋੜ੍ਹਾ ਜਿਹਾ ਆਪਾਂ ਨੂੰ ਦੇਖਣੀ ਪੈਂਦੀ ਹੈ ਵੀ ਮੈਂ ਤਾਂ ਥੋੜ੍ਹਾ ਜਿਹਾ ਵੀ ਸਾਨੂੰ ਸਾਡੀ ਥੋੜ੍ਹੀ ਜਿਹੀ ਤਰਾਸਦੀ ਇਹ ਹੈ ਵੀ ਸਿਸਟਮ ਦੇ ਵਿੱਚ ਥੋੜ੍ਹਾ ਬਹੁਤ ਵੀ ਹੁਣ ਉਹਦਾ ਚਲਾਨ ਕੱਟਤਾ ਹੈ ਨਾ, ਫਿਰ ਅਸੀਂ ਜਾਈਏ ਕਿੱਥੇ ਜੀ, ਸਾਡੇ ਕੋਲ ਸਪੇਸ ਨਹੀਂ ਰਹਿਣ ਨੂੰ। ਹੁਣ ਕਲਾਕਾਰ ਦਾ ਤੁਸੀਂ ਕਹੀ ਤਾਂ ਜਾਂਦੇ ਹੋ, ਮੈਂ ਚਲੋ ਆਪਦੇ ਪਿੰਡ ਰਹਿ ਰਿਹਾ, ਤੁਸੀਂ ਦੇਖਿਆ ਵੀ ਤੜਕੇ 5 ਵਜੇ ਦੇ ਆ ਕੇ ਕਿੰਨੇ ਬੰਦੇ ਖੜੇ ਆ, ਮੈਂ ਸਾਰਿਆਂ ਨੂੰ ਸਾਂਭਦਾ ਡੇਲੀ, ਇੱਕ ਬੰਦਾ ਵੀ ਰੁੱਸ ਕੇ ਵਗ ਜਾਂਦਾ ਉਹਦੇ ਲਈ ਮੈਂ ਮੇਰੀ ਇਮੇਜ ਖਤਮ ਹੋ ਜਾਂਦੀ ਹੈ ਵੀ ਯਾਰ ਇਹ ਬੰਦਾ ਮਿਲਦਾ ਨਹੀਂ ਆਏਗਾ ਨੂੰ। ਠੀਕ ਹੈ ਨਾ, ਕਈ ਵਾਰੀ ਯਾਰ ਨਹੀਂ, ਕਈ ਵਾਰੀ ਆਪਦੀ ਸਿਹਤ ਨਹੀਂ ਠੀਕ ਹੁੰਦੀ, ਹੋਰ ਫਿਰ ਅਸੀਂ ਜਾਈਏ ਕਿੱਥੇ। ਬਹੁਤੇ ਗਾਇਕਾਂ ਬਾਰੇ ਤਾਂ ਇਹ ਵੀ ਪਤਾ ਲੱਗਿਆ ਕਿ ਦੂਰੋਂ ਹੀ ਹੱਥ ਮਾਰ ਦਿੰਦੇ ਆ, ਤੁਸੀਂ ਨਹੀਂ ਮਾਰਦੇ ਬਈ? ਹੁਣ ਤੁਹਾਨੂੰ ਉਹਦਾ ਤੁਸੀਂ ਦੇਖ ਕੇ ਆਏ ਹੋ ਹਨਾ, ਕਈ ਵਾਰੀ ਬਈ ਆਪਦਾ ਹੁਣ ਕੀ ਕਰੀਏ। ਹੁਣ ਅੱਜ ਮੈਂ ਤੁਸੀਂ ਦੇਖੋ ਮੈਨੂੰ ਵੀ ਕਿੰਨੇ ਲੋਕ ਸੀ ਬਈ, ਕਈ ਵਾਰੀ ਮੰਨ ਲਓ ਮੈਂ ਬਿਮਾਰ ਹੋਵਾਂ, ਮੇਰੇ ਮਾਤਾ ਬਿਮਾਰ ਹੋਣ, ਮੇਰੇ ਪਾਪਾ ਬਿਮਾਰ ਹੋ, ਕੋਈ ਸਾਡੀ ਐਮਰਜੈਂਸੀ ਹੋਵੇ ਜੀ, ਜੇ ਮੈਂ ਉਦਣ ਬੰਦੇ ਨੂੰ ਨਾ ਮਿਲਾਂ ਬਈ ਉਹ ਕਿਆ ਕਰਨਗੇ ਦੱਸ। ਬਿਲਕੁਲ ਠੀਕ ਹੈ ਨਾ, ਵੀ ਜੇ ਹੁਣ ਮੈਂ ਤੁਸੀਂ ਚਾਹੁੰਦੇ ਹੋ ਵੀ ਅਸੀਂ ਰਹੀਏ ਵੀ ਇਸ ਜਹਾਨ 'ਚ ਹਨਾ, ਤੁਰੀਏ ਵੀ ਵਿਚਰੀਏ ਵੀ ਉਹਨਾਂ ਸੜਕਾਂ ਉੱਤੋਂ ਦੀ ਲੰਘੀ ਜਿਨ੍ਹਾਂ ਦੀ ਸਾਰੇ ਲੰਘ ਰਹੇ ਨੇ, ਫਿਰ ਬਈ ਸਾਨੂੰ ਕੁਛ ਨਾ ਕੁਛ ਤਾਂ ਆਜ਼ਾਦੀ ਦਿਓ ਯਾਰ। ਠੀਕ ਹੈ, ਜੇ ਤੁਸੀਂ ਕਾਲੇ ਸ਼ੀਸ਼ਿਆਂ ਦੀ ਕੋਈ ਸਾਡੀ ਫਾਰਮੈਲਿਟੀ ਕਰਵਾਓ, ਤੁਸੀਂ ਸ਼ੀਸ਼ੇ ਕਾਲੇ ਕਰਵਾ ਦਿਓ। ਠੀਕ ਹੈ ਨਾ, ਵੀ ਤੁਸੀਂ ਕਦੇ ਸਾਡੀ ਜੋ ਵੀ ਸਾਡੇ ਕਰ ਰਹੇ ਨੇ, ਚਲੋ ਉਹ ਠੀਕ ਹੈ, ਕਾਨੂੰਨ ਦੀ ਅਸੀਂ ਓਬੇ ਕਰਦੇ ਹਾਂ ਜੋ ਵੀ ਹੈਗਾ, ਪਰ ਯਾਰ ਅਸੀਂ ਕਰੀਏ ਕੀ, ਤੁਹਾਡੇ ਸਾਹਮਣੇ ਕਿੰਨੀ ਮਜਬੂਰੀ ਹੈ ਜੀ, ਤੁਸੀਂ ਦੇਖੀਏ ਹੁਣ ਕਿੰਨੀਆਂ ਗੱਡੀਆਂ, ਦੈਟਸ ਵਾਈ ਲੋਕ ਪਛਾਣ ਲੈਂਦੇ ਨੇ ਜੀ, ਕਾਰਾਂ ਕੂਰਾਂ ਅੱਗੇ ਪਿੱਛੇ ਬੁਰੇ ਹਾਲ, ਕਈ ਵਾਰੀ ਤਾਂ ਐਕਸੀਡੈਂਟ ਹੋਇਆ ਜੀ, ਫਿਰ ਉਹ ਥੋੜ੍ਹਾ ਜਿਹਾ ਸਾਨੂੰ ਧਿਆਨ ਰੱਖਣਾ ਪੈਂਦਾ। ਸਿੱਧੂ ਬਾਈ, ਮੈਨੂੰ ਪਤਾ ਲੱਗਿਆ ਸੀ ਕਿ ਜੋ ਤੁਸੀਂ ਬਚਪਨ 'ਚ ਸਕੂਲ ਜਾਂਦੇ ਹੁੰਦੇ ਸੀ, ਤੁਹਾਡੇ ਨਾਲ ਦੇ ਤਾਂ ਸ਼ਾਇਦ ਬੱਸਾਂ ਕਾਰਾਂ 'ਤੇ ਵੀ ਜਾਂਦੇ ਹੋਣਗੇ, ਤੁਹਾਨੂੰ ਸਾਈਕਲ 'ਤੇ ਹੀ ਜਾਣਾ ਪਿਆ ਸੀ? ਹਾਂਜੀ, ਉਹ ਤਾਂ ਫਿਰ ਥੋੜ੍ਹਾ ਸਾਡੇ ਸੋਰਸਸ 'ਤੇ ਡਿਪੈਂਡ ਸੀਗਾ, ਸਾਡੇ ਸੋਰਸਸ ਥੋੜ੍ਹੇ ਸੀ। ਮੇਰੇ ਫਾਦਰ ਸਾਹਿਬ ਨੇ ਜਿੰਨਾ ਕੁ ਮੇਰੇ ਵਾਸਤੇ ਕੀਤਾ ਵੀ ਉਹਨਾਂ, ਯਾਨੀ ਕਿ ਉਹਨਾਂ ਜਿੰਨਾ ਕੁ ਉਹਨਾਂ ਨੇ ਵਸ 'ਚ ਸੀ ਉਹਨਾਂ ਨੇ ਕੀਤਾ, ਸਾਡੇ ਕੋਲ ਇੰਨੇ ਪੈਸੇ ਨਹੀਂ ਸੀ ਅਸੀਂ ਵੈਨ 'ਤੇ ਜਾ ਸਕੀਏ ਜੀ। ਇੱਥੋਂ ਸਾਈਕਲ 12 ਕਿਲੋਮੀਟਰ ਸਕੂਲ ਸੀਗਾ ਜੀ ਮੇਰਾ, ਕਈ ਵਾਰੀ ਇੱਕ ਵੀ ਲੱਗ ਜਾਂਦੇ, ਕਈ ਵਾਰੀ 2 ਗੇੜੇ ਵੀ। ਮਾਨਸਾ ਪੜ੍ਹਦੇ ਸੀ? ਮਾਨਸਾ ਪੜ੍ਹਦਾ ਸੀ, ਅਤੇ ਮੈਂ ਫਸਟ ਕਲਾਸ ਤੋਂ ਸਾਈਕਲ 'ਤੇ ਜਾਂਦਾ ਜੀ, ਅਤੇ ਬਸ ਯਾਨੀ ਕਿ ਬਸ ਇਹੋ ਜਿਹਾ ਕੁਛ ਹੀ ਸੀਗਾ ਜੀ। ਹੁਣ ਜਦੋਂ ਅੱਜ ਦਾ ਟਾਈਮ ਆਇਆ ਤੁਹਾਡੇ ਤੇ, ਉਹ ਅਧਿਆਪਕ, ਉਹ ਸਕੂਲ, ਉਹ ਚੇਤੇ ਆ ਹੁਣ? ਮੈਂ ਜਾ ਕੇ ਆਉਣਾ ਸੀ ਸਕੂਲ, ਜਾਂਦੇ ਹੁੰਦੇ ਮੈਂ ਗਿਆ ਹਾਂ, ਜਦੋਂ ਮੈਂ ਆਇਆ ਸੀ ਉਦੋਂ, ਹੁਣ ਥੋੜ੍ਹਾ ਜਿਹਾ ਸ਼ਡਿਊਲ ਇਹੋ ਜਿਹਾ ਹੋ ਗਿਆ ਜੀ, ਹੁਣ ਆਇਆ ਨਹੀਂ ਜਾਂਦਾ। ਤਾਂ ਠੀਕ ਹੈ ਜੀ, ਸਾਰੇ ਜਿੰਨੇ ਮਿਲ ਹੀ ਜਾਂਦੇ ਨੇ। ਹੁਣ ਕੱਲ੍ਹ ਪਰਸੋਂ ਮੈਂ ਫਰਨੀਚਰ ਜਿਹਾ ਦੇਖਣ ਗਿਆ ਸੀ, ਉੱਥੇ ਸਾਡੇ ਸਕੂਲ ਦਾ ਚਪੜਾਸੀ ਸੀ, ਕਹਿੰਦਾ ਪਛਾਣਿਆ ਮੈਨੂੰ? ਮੈਂ ਹਾਂ, ਮੇਰੇ ਨਿਗਾਹ 'ਚੋਂ ਨਹੀਂ ਨਿਕਲਦਾ ਕੋਈ ਬੰਦਾ, ਜਿਹੜਾ ਇੱਕ ਦਵਾਈ ਨਿਕਲ ਗਿਆ ਮੈਨੂੰ ਯਾਰ, ਮੈਂ ਪ੍ਰਦੀਪ ਆ ਤੇਰਾ ਨਾਲ, ਕਹਿੰਦਾ ਹਾਂ, ਮਿਲ ਹੀ ਜਾਂਦੇ ਨੇ ਰਾਹ ਖੜੇ ਬੰਦੇ। ਕੁਛ ਇਹੋ ਜਿਹਾ ਸੋਚਿਆ ਵੀ ਸਕੂਲ ਲਈ ਕੁਛ ਕਰੂੰ? ਸਕੂਲ ਤਾਂ ਹੀ ਵੈਲ ਐਸਟੈਬਲਿਸ਼ਡ ਹੈ, ਸਕੂਲ ਆਪ ਪਿੰਡ ਵਾਲੇ ਸਕੂਲ ਹੀ ਕਰਨਾ ਬਣਦਾ, ਜਿੱਥੇ ਮੋਸਟ ਆਫ ਦੇ ਜਵਾਕਾਂ ਨੇ ਪੜ੍ਹਨਾ, ਉਹ ਤਾਂ ਐਸਟੈਬਲਿਸ਼ਡ ਹੀ ਹੈ ਜੀ। ਇੱਥੇ ਹੈ ਮਨ? ਹਾਂਜੀ ਹਾਂਜੀ, ਜੇ ਕੋਈ ਕਿਤੇ ਕੋਈ ਕਹਿਣਗੇ ਤਾਂ ਅਸੀਂ ਨਾਲ ਉਹਨਾਂ ਦੇ। ਤੁਸੀਂ ਪਿੰਡ 'ਚ ਸਰਪੰਚ ਹੋ ਇਸ ਵਕਤ, ਜ਼ਿੰਮੇਵਾਰੀ ਤਾਂ ਤੁਹਾਡੀ ਕਹਿਣ ਤੋਂ ਪਹਿਲਾਂ ਹੀ ਆ। ਹਾਂ ਹਾਂ ਜੀ, ਹਾਂ, ਤਾਂ ਹੀ ਤਾਂ ਜ਼ਿੰਮੇਵਾਰੀ ਲਈ ਹੈ, ਕਿਉਂਕਿ ਉਹ ਵੀ ਉੱਦਾਂ ਜੇ ਸਰਪੰਚ ਕੋਈ ਹੋਰ ਵੀ ਹੁੰਦਾ ਤਾਂ ਵੀ ਸਾਡੇ 'ਤੇ ਆਉਣੀ ਸੀ, ਕਿਉਂਕਿ ਜਿਹੜਾ ਬੰਦਾ ਕੋਈ ਗਰੋ ਹੈ ਜਾਂ ਜਿਹਦੇ ਕੋਲ ਮਾੜਾ ਮੋਟਾ ਸੋਰਸਸ ਨੇ, ਉਹਨਾਂ ਨੂੰ ਹੀ ਬੰਦਾ ਭਾਰ ਪਾ ਸਕਦਾ ਵੀ ਭਾਈ ਤੁਸੀਂ ਆਹ ਕਰੋ। ਗਰਾਊਂਡ ਬਣਾ ਰਹੇ ਹਾਂ ਜੀ, ਇੰਟਰਲੋਕ ਲਾਤੀ, ਬੂਈਆਂ ਦਾ ਹੁਣ ਸਾਰਾ ਤੁਸੀਂ ਦੇਖ ਲਿਓ ਪਿੰਡ ਜਾ ਕੇ, ਅਤੇ ਬਸ ਕਰੀ ਜਾਂਦੇ ਹਾਂ, ਪਰ ਪੈਸੇ ਨਹੀਂ ਦੇ ਰਹੀ ਸਰਕਾਰ ਹਜੇ, ਇੰਨੇ ਆ ਜਾਂਦੇ ਆ ਪੈਸੇ, ਜਿੰਨੇ ਕੁ ਆਈ ਜਾਂਦੇ ਨੇ ਉਹਨੇ ਕੁ ਲਾਈ ਜਾਂਦੇ। ਬਾਈ ਜੀ, ਸਕੂਲ ਤੋਂ ਅੱਗੇ ਮੇਰਾ ਮਨ ਸੀਗਾ ਕਿ ਲੁਧਿਆਣੇ ਤੁਸੀਂ ਗਏ ਸੀ GNE ਕੋਲ ਜੀ, ਉੱਥੇ ਕਿੰਨਾ ਟਾਈਮ ਪੜ੍ਹਦੇ ਰਹੇ? ਉੱਥੇ ਵੀਰੇ ਮੈਂ 5 ਸਾਲ ਲਾਇਆ ਜੀ, ਇੱਕ 4 ਸਾਲ ਅਫੀਸ਼ਲੀ ਲਾਇਆ, ਸਾਲ ਮੈਂ ਉਹੀ ਧੱਕੇ ਨਾਲ ਰਿਹਾ ਉੱਥੇ। ਅੱਛਾ, ਹਾਂ, ਜੀ ਨਹੀਂ ਸੀ ਕਰਦਾ ਰਹਿਣ ਉੱਥੇ, ਜਾ ਛੱਡਣ ਨੂੰ, ਹੋਸਟਲ ਵਿਚਾਰਿਆ ਸਹੀ ਲੋਕਾਂ ਲੱਕਾਂ ਨਾਲ ਰਹੀ ਗਏ, ਜਿਹੜੇ ਵਿਚਾਰੇ ਜੂਨੀਅਰ ਸੀ ਉਹ ਬਹੁਤ ਪਿਆਰ ਕਰਦੇ ਸੀ, 2-3 ਭਰਾ ਹੁਣ ਵੀ, ਕੋਈ ਆਸਟ੍ਰੇਲੀਆ ਬੈਠਾ, ਕੋਈ ਕੈਨੇਡਾ ਬੈਠਾ, ਉਹਨਾਂ ਕੋਲੇ ਰਹੀ ਗਏ। ਤੁਸੀਂ ਪੜ੍ਹਾਈ ਤੋਂ ਬਾਅਦ ਬਾਈ ਇੱਕਦਮ ਬਾਹਰ ਚਲੇ ਗਏ, ਬਾਹਰ ਦਾ ਸਬੱਬ ਕਿਵੇਂ ਬਣਿਆ ਸੀਗਾ? ਘਰ ਦੇ ਜੀ, ਮੈਂ ਤਾਂ ਜਾਣਾ ਨਹੀਂ ਸੀਗਾ, ਘਰ ਦੇ ਫਿਰ ਆਪਣੇ ਇੱਕ ਬੜੀ ਉਹ ਹੁੰਦੀ ਹੈ ਨਾ ਵੀ ਜੇ ਵੀ ਤੇਰੇ ਤਾਏ ਦਾ ਜਵਾਕ ਆਹ ਕਰਦਾ ਤੂੰ ਵੀ ਕਰ, ਵੀ ਤੇਰੇ ਚਾਚੇ ਦਾ ਮੁੰਡਾ ਆਹ ਕਰਦਾ ਤੂੰ ਵੀ ਕਰ। ਉਹ ਫਿਰ ਮੈਨੂੰ ਕਹਿੰਦੇ ਵੀ ਫਲਾਣੇ, ਪਹਿਲਾਂ ਤਾਂ ਮੈਨੂੰ ਡਿਗਰੀ 'ਚ, ਮੈਂ ਕਿਹਾ ਜੀ ਮੈਂ ਇੱਥੋਂ ਨਹੀਂ ਪੜ੍ਹਾ ਹੋਣਾ, ਵੀ ਮੈਂ ਇੰਨਾ ਤੇਜ਼ ਨਹੀਂ ਹੈਗਾ ਵੀ ਮੈਂ ਪੜ੍ਹ ਲੂੰ, ਨਹੀਂ ਉਹਨੇ ਨਾਨ ਮੈਡੀਕਲ ਕੀਤਾ ਤੂੰ ਵੀ ਕਰ, ਉਹ ਵੀ ਤਾਂ ਪੜ੍ਹੀ ਜਾਂਦੇ ਨੇ, ਤੂੰ ਕਿਉਂ ਨਹੀਂ ਪੜ੍ਹਦਾ, ਤੇਰੇ 'ਚ ਕੋਈ ਕਮੀ ਹੈ, ਤੈਨੂੰ ਵੀ ਉਸੇ ਸਕੂਲ 'ਚ ਪੜ੍ਹਾਇਆ ਪਹਿਲਾਂ। ਮੈਂ ਯਾਰ ਬੜਾ ਸਿਰ, ਫਿਰ ਮੈਂ ਉਹ ਕਿਵੇਂ ਨਾ ਕਿਵੇਂ ਕਰਕੇ ਜੀ ਫੇਲ ਪਾਸ ਕਰਕੇ ਕੱਢੀ ਉਹ +2 ਨਾਨ ਮੈਡੀਕਲ, ਅਤੇ ਫਿਰ ਮੈਂ ਡਿਗਰੀ 'ਚ ਫਿਰ ਉਨੀ ਮੈਂ ਰੱਟੇ ਮਾਰ ਜੋੜ ਲਾਇਆ ਜੀ ਪੂਰਾ, ਵਧੀਆ ਓਨਰਸ ਕਰ ਲਈ ਸਾਰੀ ਜੋ ਵੀ, ਅਤੇ ਡਿਗਰੀ ਹੋ ਗਈ। ਫਿਰ ਕਹਿੰਦੇ ਵੀ ਆਈਲੈਟਸ ਕਰ ਬਾਹਰ ਜਾ, ਉਹ ਮੈਂ ਨਾਲ ਪੜ੍ਹਦੇ ਨਹੀਂ ਆਈਲੈਟਸ ਦਾ ਪੇਪਰ ਭਰਤਾ, ਉਹ ਵੀ ਨਿਕਲ ਗਿਆ। ਕਿੰਨੇ ਬੈਂਡ ਆ ਗਏ? 6.5 ਬੈਂਡ ਆ ਗਏ ਸੀ ਉਹ 'ਚੋਂ ਵੀ। ਉਹੀ ਤੁਰੇ ਫਿਰਦੇ ਨਹੀਂ ਕਰਤਾ ਜੀ, ਕਲਾਸਾਂ ਜਾਣੀਆਂ ਨਹੀਂ ਕਦੇ, ਉਹਨੂੰ ਘਰ ਦੇ ਪੁੱਛੀ ਜਾਣ ਵੀ ਤੂੰ ਮਹਾਂ ਦੇਖੀ ਜਾਓ, ਦੇਖੋ ਸਾਡੇ ਜ਼ਿੰਮੇਵਾਰ ਆ ਪੇਪਰ ਦੇਣਾ, ਫੇਲ ਪਾਸ ਹੋਣਾ ਉਹ ਅਗਲ ਦਾ, ਉਹਦੀ ਮੈਂ ਗਰੰਟੀ ਨਹੀਂ ਚੱਕਦਾ ਹਨਾ, ਵੀ ਸਾਡਾ ਜ਼ਿੰਮੇਵਾਰੀ ਹੈ, ਆਪਾਂ ਕਹਿੰਦੇ ਵੀ ਕਰਮ ਕਰੋ, ਫਲ ਕੀ ਇੱਛਾ ਨਾ ਕਰੋ। ਮੈਂ ਕਿਹਾ ਹੁਣ ਤੁਸੀਂ ਫਲ ਦੀ ਤੁਸੀਂ ਵੀ ਨਾ ਇੱਛਾ ਕਰੋ, ਉਹ ਪਤਾ ਨਹੀਂ ਕਿਵੇਂ ਪਾਸ ਹੋ ਗਿਆ। ਇਹਦਾ ਮਤਲਬ ਅੰਗਰੇਜ਼ੀ ਚੰਗੀ ਹੈ ਸਿੱਧੂ ਦੀ? ਠੀਕ ਹੈ ਜੀ, ਡੰਗ ਲਾਹੂ ਆਪਾਂ ਬੋਲ ਲੈਂਦੇ ਹਾਂ। ਹੁਣ ਤੁਸੀਂ ਕੈਨੇਡਾ ਤੋਂ ਆ ਗਏ ਹੋ, ਇੱਥੇ ਤੁਸੀਂ ਰਹਿਣ ਦਾ ਮਨ ਬਣਾ ਰਹੇ ਹੋ, ਵਾਪਸ ਜਾਣ ਦਾ ਹੈ ਕੁਛ? ਹੁਣ ਕੰਮ ਸ਼ੁਰੂ ਹੋ ਜਾਊਗਾ ਜੀ, ਫਿਰ ਜਾਵਾਂਗੇ ਵਾਪਸ। ਐਂ ਹੈ ਨਾ ਜੀ, ਹੁਣ ਪਤਾ ਗੱਲ ਕੀ ਹੈ, ਹੁਣ ਮੈਂ ਤੁਹਾਨੂੰ ਇਹ ਦੱਸਦਾ ਵੀ ਪਰਿਵਾਰ ਬਹੁਤ ਛੋਟਾ,
ਬੇਬੇ ਬਾਪੂ ਆ, ਠੀਕ ਹੈ। ਮੈਂ ਕਿਤੇ ਬਾਹਰ ਅੰਦਰ ਜਾਣਾ, ਕੋਈ ਕੰਟਰੋਵਰਸੀ ਹੁੰਦੀ ਹੈ, ਇਹਨਾਂ 'ਤੇ ਬਹੁਤ ਅਸਰ ਪੈਂਦਾ। ਹੁਣ ਮੈਂ ਤਾਂ ਕਈ ਵਾਰੀ ਪੁੱਛਦਾ ਬਾਈ ਤੂੰ ਬਾਹਰ ਕਿਉਂ ਨਹੀਂ ਜਾਂਦਾ? ਬਾਹਰ ਜਾਣ ਦਾ ਇੱਕੋ ਇੱਕ ਨਾ ਜਾਣ ਦਾ ਇੱਕੋ ਇੱਕ ਰੀਜ਼ਨ ਹੈ ਵੀ ਜਦੋਂ ਕਿਤੇ ਵੀ ਕੋਈ ਰੌਲਾ ਰੱਪਾ ਪੈਂਦਾ ਤਾਂ ਸਭ ਤੋਂ ਜ਼ਿਆਦਾ ਬੋਝ ਘਰਦਿਆਂ ਨੂੰ ਜਾਂਦਾ ਹੈ ਨਾ। ਮੈਂ ਇਹੋ ਜਿਹੀ ਵੀ ਆਪਾਂ ਇਹੋ ਜਿਹਾ ਵੀ ਪੈਸਾ ਕਿਆ ਕਰਨਾ ਜੀ, ਜੇ ਆਪਾਂ ਉਹਦੀ ਮਾਂ ਪਿਓ ਦੀ ਸੇਵਾ ਹੀ ਨਹੀਂ ਕਰ ਸਕੇ, ਇਹਨਾਂ ਦੀ ਅੰਦਰਾਂ ਨਾਲ ਠਾਰ ਸਕੇ ਆਪਾਂ। ਪਰ ਮੈਨੂੰ ਐਵੇਂ ਮੋਸਟ ਆਫ ਦਾ ਟਾਈਮ ਘਰਦਿਆਂ ਨਾਲ, ਜੇ ਬਾਹਰ ਜਾਣਾ ਵੀ ਤੈਨੂੰ ਨਾਲ ਲੈ ਕੇ ਜਾਣਾ। ਦੱਸ ਉਹ ਸ਼ੁਰੂਆਤੀ ਟਾਈਮ ਹੁੰਦਾ ਜਦੋਂ ਬੰਦਾ ਭਾਵੇਂ ਕੋਈ ਵੀ ਹੋਵੇ, ਉਹ ਸੰਘਰਸ਼ ਦਾ ਸਮਾਂ ਹੁੰਦਾ। ਉਹ ਹੁੰਦਾ ਜੀ, ਹਾਂ, ਉਹ ਬੜੇ ਯਾਰ ਦੋਸਤ ਹੁੰਦੇ ਆ ਜਿਹੜੇ ਸਪੋਰਟ ਹੁੰਦੇ ਆ, ਉਹ ਚੇਤੇ ਨੇ ਸਾਰੇ ਜਿਹੜੇ ਉਹਨਾਂ ਵਕਤ ਸਪੋਰਟ ਸੀਗੇ। ਹਾਂ ਬਾਈ ਸਾਰੇ ਪਿੰਡ ਉਹਨਾਂ ਨਾਲ ਹੀ ਤੁਰੇ ਫਿਰਦੇ ਹੁੰਦੇ ਆ ਜੀ, ਜਿਹੜੇ ਮਾੜਾ ਮੋਟਾ ਜਿੱਦਾਂ ਨਾਲ ਮਾੜਾ ਬੈਠਦੇ ਉੱਠਦੇ ਸੀਗੇ ਜੀ। ਪਤਾ ਗੱਲ ਕੀ ਹੈ ਜੀ, ਯਾਰ ਦੋਸਤ ਜਿਹੜਾ ਬਿਨਾਂ ਲਾਲਚ ਤੋਂ ਸੀ ਉਹ ਅੱਜ ਵੀ ਨੇ, ਜਿਹੜੇ ਲਾਲਚੀ ਸੀ ਉਹ ਗਏ। ਆਹ ਰੌਲਾ ਇਹ ਵੀ ਗੱਲ ਹਾਂਜੀ। ਜਿਹੜੇ ਕਾਲਜ ਵਾਲੇ ਸੀ ਜਿਨ੍ਹਾਂ ਨਾਲ ਕੋਈ 100-200 ਦੀ ਸਾਂਝ ਸੀ, ਉਹ ਤਾਂ ਅੱਜ ਵੀ ਹੈਗੇ ਨੇ, ਜਿਨ੍ਹਾਂ ਨਾਲ ਕਰੋੜਾਂ ਦੀ ਪਾਲੀ ਉਹ ਤੁਰ ਗਏ। ਆਹ ਚੀਜ਼ ਹੈ। ਸਿੱਧੂ ਬਾਈ, ਤੁਸੀਂ ਕੈਨੇਡਾ ਦਾ ਮਾਹੌਲ ਵੇਖਿਆ ਹੋ, ਜਿਵੇਂ ਤਾਮਜਾਮ ਤੁਸੀਂ ਕਹਿੰਦੇ ਹੁੰਦੇ, ਉੱਥੋਂ ਦਾ ਸਾਰਾ ਵਾਤਾਵਰਨ, ਉੱਥੋਂ ਦਾ ਮਾਹੌਲ ਰਹਿ ਕੇ ਵੀ ਆਏ ਹੋ। ਪਿੰਡ ਆ ਕੇ ਤੁਸੀਂ ਰਹਿਣ ਦਾ ਮਨ ਬਣਾਇਆ, ਇੱਥੇ ਤੁਸੀਂ ਰਹਿ ਵੀ ਰਹੇ ਹੋ, ਹੁਣ ਤੁਸੀਂ ਕੰਮ ਵੀ ਸੈੱਟ ਕਰ ਰਹੇ ਹੋ, ਇੱਥੇ ਕੁਝ ਉੱਦਾਂ ਦੇ ਬਦਲਾਅ ਕਰਨ ਦਾ ਸੋਚ ਰਹੇ ਹੋ ਇੱਥੋਂ ਦੇ ਸਿਸਟਮ ਦੇ ਹਿਸਾਬ ਨਾਲ ਵੀ ਯਾਰ ਜੇ ਮੇਰਾ ਪਿੰਡ ਵੀ ਥੋੜਾ ਤਰੱਕੀ ਕਰੇ? ਵੀਰੇ ਮੈਂ ਤਾਂ ਸਰਪੰਚੀ ਇਸ ਕਰਕੇ ਕੀਤੀ ਸੀ, ਹੁਣ ਆਪਾਂ ਕਰ ਸਕਦੇ ਨਾ, ਲਿਮਿਟਸ ਦੇ ਹਿਸਾਬ ਨਾਲ ਕਰ ਸਕਦੇ ਨਾ। ਹੁਣ ਜਿੱਥੇ ਆਪਦਾ ਜ਼ੋਰ ਪੈਂਦਾ, ਹੁਣ ਇੱਕ ਜਿੰਮ ਦਾ ਸੀਗਾ, ਹੁਣ ਉਹ ਜਿੰਮ ਕਿਵੇਂ ਨਾ ਕਿਵੇਂ ਕਰਕੇ ਕੋਈ ਕਰਕੇ ਕਰੀ ਜਾਂਦੇ ਆ ਅਸੀਂ। ਲੋਕ ਤਾਂ ਇਹ ਕਹਿੰਦੇ ਆ ਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਪਿੰਡ ਆ, ਜਿਵੇਂ ਸੱਕਾਂ ਵਾਲੀ ਆ, ਚੱਕਰ ਆ, ਬੜੇ ਜ਼ਿਲ੍ਹਿਆਂ ਮੁਕਤਸਰ ਤੇ। ਬਾਈ ਸਾਡੀ ਕੋਸ਼ਿਸ਼ ਤਾਂ ਇਹੀ ਹੈ ਨਾ, ਹੁਣ ਪਤਾ ਕੀ ਗੱਲ ਹੈ, ਆਪਣੇ ਪਿੰਡ ਦੀ ਸਾਨੂੰ ਵੀ ਇਹ ਲੱਗਦਾ ਵੀ ਸਾਨੂੰ ਇਹ ਲੱਗਦਾ ਸੀਗਾ ਵੀ ਅਸੀਂ ਕਰ ਦਿਆਂਗੇ। ਹੁਣ ਜਦੋਂ ਇੱਕ ਤੁਸੀਂ ਕੋਈ ਵੀ ਬਿੱਲ ਪਾਸ ਹੁੰਦਾ, ਉਹ ਪਹਿਲਾਂ ADC ਸਾਹਿਬ, ਫਿਰ ਉਹ ਗਾਹਾਂ MLA ਕੀ ਦੇ ਰਿਹਾ, MLA ਨੂੰ ਗਾਹਾਂ ਕੀ ਦੇ ਰਿਹਾ, ਰੌਲਾ ਤਾਂ ਹੈ ਜੀ। ਤੁਸੀਂ ਜੇਬ ਚੋਂ ਨਹੀਂ ਲਾ ਸਕਦੇ? ਜੇਬ ਚੋਂ ਬਾਈ ਮੈਂ ਕਿੰਨੇ ਕੁ ਲਾ ਦਿਆਂ? ਕਹਿੰਦੇ ਸਿੱਧੂ ਕੋਲੇ ਬਹੁਤ ਪੈਸੇ ਆ। ਪੈਸੇ ਜੀ ਹੁਣ ਮੈਂ ਕਿੰਨੇ ਕੁ ਲਾ ਦਿਆਂ ਮੈਨੂੰ ਦੱਸੋ? ਵੀ ਜੇ ਮੈਨੂੰ ਤੁਸੀਂ ਕਹਿੰਦੇ ਵੀ ਹਾਂ ਮੈਨੂੰ ਇੱਕ ਅਮਾਊਂਟ ਦੇ ਦਿਓ ਵੀ 40 ਲੱਖ ਰੁਪਏ ਨਾਲ ਪਿੰਡ ਦਾ ਢਿੱਡ ਭਰ ਜੂ, ਮੈਂ ਦੇ ਦਿੰਦਾ। ਤੁਸੀਂ ਕੈਨੇਡਾ ਛੱਡ ਕੇ ਪਿੰਡ ਆ ਸਕਦੇ ਹੋ, ਪਿੰਡ ਦਾ ਇਸ ਮਿੱਟੀ ਦਾ ਮੋਹ ਆ, ਤੇ ਇਸ ਪਿੰਡ ਲਈ ਕੁਛ ਨਾ ਕੁਛ ਕਰਨਾ। ਬਾਈ ਮੈਂ ਕਰ ਹੀ ਰਿਹਾ ਆਲਮੋਸਟ। ਹੁਣ ਜੇ ਤੁਸੀਂ ਮੈਨੂੰ ਇਹ ਦੱਸੋ, ਜੇ ਕੋਈ ਬਾਹਰ ਦਾ ਬੰਦਾ ਆਉਂਦਾ, ਸਾਰੇ ਇੱਥੇ ਦੇਖਦੇ ਨੇ। ਹੁਣ ਮੈਂ ਜਿੰਨਾ ਕਿ ਮੇਰੀ ਜਿੰਨੀ ਕੁ ਰਿਸਪੌਂਸਿਬਿਲਿਟੀ ਮੈਂ ਅਦਾ ਕਰ ਰਿਹਾ, ਤੇ ਮੈਂ ਵੀ ਕੱਲ ਨੂੰ ਸਰਪੰਚ ਹੋਈਏ ਚਾਹੇ ਨਾ ਹੋਏ, ਅੱਗੇ ਵੀ ਅਦਾ ਕਰਾਂਗੇ। ਚੱਲਦਾ ਰਹੂਗਾ ਕੰਮ ਆਲਵੇਜ਼। ਜਿੰਨਾ ਕੁ ਅਸੀਂ ਕਰਨਾ ਸੀ ਮੂਹਰੇ ਲੱਗ ਕੇ ਕਰ ਹੀ ਰਹੇ ਹਾਂ। ਜੀ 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 ਜੀ। ਮੈਨੂੰ ਇਹ ਵੀ ਪਤਾ ਲੱਗਿਆ ਸੀ ਕਿ ਖੇਤੀ ਸ਼ਾਇਦ ਆਪਾਂ ਬਹੁਤੀ ਜ਼ਿਆਦਾ ਨਹੀਂ ਸੀ ਕਰਦੇ, ਕਿਉਂਕਿ ਤੁਹਾਡੇ ਫਾਦਰ ਸਾਹਿਬ ਜਿਹੜੇ ਉਹ ਡਿਊਟੀਆਂ ਤੇ ਰਹੇ। ਜੀ ਜੀ ਜੀ। ਤੇ ਹੁਣ ਆ ਕੇ ਟਰੈਕਟਰਾਂ ਦਾ ਸ਼ੌਂਕ ਕਿਵੇਂ ਪੈ ਗਿਆ ਤੁਹਾਨੂੰ? ਟਰੈਕਟਰ ਹੈ ਨਹੀਂ ਸੀ ਸਾਡੇ ਘਰੇ ਜੀ, ਸ਼ੌਂਕ ਸੀਗਾ। ਡੈਡੀ ਨੂੰ ਕਿਹਾ ਸੀ ਮੈਂ ਡੈਡੀ ਫੋਰਡ ਲੈ ਲੈਂਦੇ ਆ। ਡੈਡੀ ਕਹਿੰਦਾ ਵੀ ਯਾਰ ਖੇਤੀ, ਕਹਿੰਦਾ ਮੈਂ ਇੱਥੋਂ 3 ਜਾਣੇ ਆ ਟੱਬਰ 'ਚ, ਮੈਂ ਕਹਿੰਦਾ ਫੋਰਡ ਚਲਾਊਂਗਾ ਕਿ ਖੇਤ ਆਪਦਾ ਡਿਊਟੀ 'ਤੇ ਜਾਊਂਗਾ। ਸ਼ੌਂਕ ਤਾਂ ਸੀਗੇ ਜੀ, ਸੋਰਸ ਪੈਸੇ ਨਹੀਂ ਸੀ ਜੀ। ਫੋਰਡ ਨਾਲ ਸਾਨੂੰ ਕਾਰ ਦੀ ਜ਼ਰੂਰਤ ਸੀ ਉਦੋਂ, ਜਿਹ 'ਚ ਡੈਡੀ ਨੇ ਡਿਊਟੀ ਜਾਣਾ ਸੀ, ਮੋਟਰਸਾਈਕਲ ਦੀ ਜ਼ਰੂਰਤ ਸੀ, ਡੈਡੀ ਨੇ ਉਹ ਲਈਆਂ। ਹੁਣ ਸਾਰਾ ਕੁਛ ਹੈਗਾ, ਕਾਰ ਵੀ ਲੈਤੀ, ਹੁਣ ਫੋਰਡ ਵੀ ਲੈ ਲਿਆ। ਹੁਣ ਤਾਂ ਮੈਂ ਵੇਖ ਰਿਹਾ ਸੀ ਕਈ ਗੱਡੀਆਂ ਖੜੀਆਂ ਨੇ। ਬਸ ਇਹ ਸ਼ੌਂਕ ਹੈ ਜੀ ਬਸ। ਤੁਹਾਡੇ ਕੋਲੇ ਹੁਣ ਇਸ ਵਕਤ ਕਿਹੜੇ ਕਿਹੜੇ ਟਰੈਕਟਰ ਨੇ? ਇਸ ਵਕਤ ਮੇਰੇ ਕੋਲ ਹੈਗਾ ਜੀ 911 ਇੱਕ 6600 ਆ ਫੋਰਡ। ਤੁਹਾਡੇ ਇੱਕ ਟਰੈਕਟਰ ਤੇ ਲਿਖਿਆ ਧਾਕੜ ਤੇ ਦੂਸਰੇ ਤੇ ਲਿਖਿਆ ਹੈ ਕੋਈ ਹੋਰ? ਇਹ ਖਾਸ ਕਾਰਨ ਕੁਛ ਲਿਖਣ ਦਾ? ਉਹੀ ਟਰੈਕਟਰ ਦਾ ਨਾ ਜੋੜ ਦੇਖ ਕੇ ਹੋ ਜਾਂਦਾ ਬੰਦੇ ਨੂੰ। ਮੈਨੂੰ ਹੁੰਦਾ ਨਾ ਵੀ ਜਿਵੇਂ ਕੋਈ ਅਸਲਾ ਹੋ ਗਿਆ, ਅਸਲ ਨੂੰ ਦੇਖ ਕੇ ਨਸ਼ਾ, ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਦਾ ਸ਼ੌਂਕ ਹੈ, ਕਿਸੇ ਨੂੰ ਨਸ਼ਾ ਦੇਖ ਕੇ ਨਸ਼ਾ ਹੁੰਦਾ, ਮੈਨੂੰ ਲੋਹੇ ਦਾ ਸ਼ੌਂਕ ਹੈ, ਮਸ਼ੀਨਰੀ ਦਾ ਸ਼ੌਂਕ ਹੈ, ਵੈਪਨਸ ਦਾ ਸ਼ੌਂਕ ਹੈ। ਉਹੀ ਹੁੰਦਾ ਨਾ ਵੀ ਜਿਵੇਂ ਹੁਣ 911, ਹੁਣ ਜਿੰਨਾ ਅਸੀਂ ਛੋਟੇ ਹੁੰਦੇ ਸੀ, ਛੋਟੇ ਤੋਂ ਅਸੀਂ ਇਹ ਸੁਣਿਆ ਸੀ ਵੀ 911 ਵੀ ਦਬਦਾ ਹੀ ਨਹੀਂ, ਵੀ ਇੱਧਰੋਂ ਵੀ ਕੁਛ ਵੀ ਹੋਵੇ ਵੀ ਇਹ ਤਾਂ ਯਾਰ ਖਿੱਚ ਕੇ ਲੈ ਜੂ, ਪੱਟ ਕੇ ਲੈ ਜੂ। ਉਹ ਫਿਰ ਉਹ ਮੈਂ ਲਿਖਿਆ ਵੀ ਤਕੜਾ ਟਰੈਕਟਰ ਬਹੁਤ, ਉਹਦੇ ਮੂਹਰੇ ਲਿਖਾ ਦਾ ਵੀ ਹੈ ਕੋਈ ਹੋਰ ਜਿਹਨੂੰ ਦੇਖਣਾ ਜੱਫਾ। ਮੈਂ ਕਿਹਾ ਕਿਤੇ ਸਿੱਧੂ ਨੇ ਲਿਖਿਆ। ਉਹ ਨਹੀਂ, ਪਤਾ ਕੀ ਗੱਲ ਹੈ ਜੀ, ਹੁਣ ਜਿਹੜੇ ਵਿਹਲੇ ਲੋਕ ਨੇ, ਜਿਨ੍ਹਾਂ ਕੋਲ ਕੰਮ ਹੀ ਕੋਈ ਹੈ ਨਹੀਂ, ਜਿਨ੍ਹਾਂ ਨੇ ਬਸ ਵੀ ਉਹਨਾਂ ਨੇ ਪੰਗੇ ਲੈਣੇ ਵੀ ਹਾਂ ਧਾਕੜ ਕਿਉਂ ਲਿਖਾਇਆ, ਕਿਉਂ ਲੈਣਾ। ਇੰਨੇ ਵਿਹਲੇ ਤੁਸੀਂ ਵੀ ਸਾਡੇ ਟਰੈਕਟਰਾਂ ਦੇ ਨੰਬਰ ਹੀ ਦੇਖੀ ਜਾਂਦੇ ਹੋ, ਬੰਪਰ ਤੇ ਕੀ ਲਿਖਾਇਆ, ਫੋਰਡ ਤੇ ਕੀ ਲਿਖਿਆ ਹੋਇਆ, ਫਿਰ ਉਹਦਾ ਆਪਾਂ ਲਿਖ ਲਈਏ। ਵੀ ਵਿਹਲੇ ਲੋਕਾਂ ਦੀਆਂ ਗੱਲਾਂ ਨੇ। ਤੁਸੀਂ ਮਾਂ ਗਾਣੇ ਦੇ ਵਿੱਚ ਗੱਲ ਕਰ ਰਹੇ ਹੋ ਕਿ ਮਾਂ ਤੇਰੇ ਵਾਂਗੂ ਛੇਤੀ ਖੁਸ਼ ਤੇ ਉਦਾਸ ਹੋ ਜਾਂਦਾ। ਹਾਂਜੀ। ਕਿੰਨੀ ਕੁ ਉਦਾਸੀ ਘੇਰਦੀ ਹੈ, ਕਿਤੇ ਦਿਲ ਟੁੱਟਦਾ? ਇਮੋਸ਼ਨਸ ਤਾਂ ਹੈਗੇ ਨੇ ਜੀ। ਮੇਰੀ ਮਾਤਾ ਦਾ ਸੁਭਾਅ ਹੈ ਵੀ ਕਈ ਹੁੰਦੇ ਨਾ ਵੀ ਤੇਰੇ ਵਾਂਗੂ ਛੇਤੀ ਖੁਸ਼ ਤੇ ਛੇਤੀ, ਉਹ ਜੇ ਉਹਦੇ ਕੋਲ ਕੋਈ ਚੰਗੀ ਗੱਲ ਆਊ ਤਾਂ ਉਹ ਖੁਸ਼ ਵੀ ਬਹੁਤ ਛੇਤੀ ਹੋ ਜਾਂਦੀ ਹੈ, ਤੇ ਜੇ ਉਹ ਕਦੇ ਕੋਈ ਸੈਡ ਹੋ, ਫਿਰ ਉਹ ਸੈਡ ਵੀ ਐ ਮੱਥਾ ਫੜ ਕੇ ਬੈਣ ਵੀ ਪੁੱਤ ਆਹ ਕੀ ਹੋ ਗਿਆ। ਅੱਛਾ। ਵੀ ਉਹ ਥੋੜੇ ਜਿਹੇ ਤਾਂ ਫਿਰ ਇਮੋਸ਼ਨਸ ਤਾਂ ਆਉਂਦੇ ਹੀ ਨੇ ਜੀ। ਮੰਮਾ ਤੋਂ ਸੌਫਟ ਫੀਲਿੰਗ ਆ ਗਈਆਂ, ਪਾਪਾ ਜਿਵੇਂ ਮਾੜਾ ਮੋਟਾ ਖਿੱਚ ਜਾਂਦੇ ਨੇ, ਬੋਲ ਪੈਂਦੇ ਨੇ, ਠੀਕ ਹੈ ਨਾ, ਉਹ ਵੀ ਉਹੋ ਜਿਹਾ ਫਿਰ ਬੋਲਦੇ ਵੀ ਹੈਗੇ ਵੀ ਉਹ ਹੈਗਾ ਤਾਂ ਹੀ ਆ ਵੀ ਡੈਡੀ ਵਾਂਗੂ। ਓਬਵੀਅਸ ਗੱਲ, ਡੈਡੀ ਸਖਤ ਹੁੰਦੇ ਸਾਰਿਆਂ ਦੇ, ਹੈ ਨਾ। ਉਹ ਕਹਿੰਦਾ ਵੀ ਮਾਂ ਤੇਰੇ ਵਾਂਗੂ ਖੁਸ਼ ਤੇ ਛੇਤੀ ਉਦਾਸ ਹੋ ਜਾਂਦਾ। ਕਈ ਵਾਰੀ ਬਾਪੂ ਵਾਂਗੂ ਹਰਖ ਜਾ ਜਾਂਦਾ ਨਾ, ਵੀ ਹਰਖ ਤਾਂ ਆਉਂਦਾ ਹੀ ਹੈ। ਜਦੋਂ ਕਈ ਵਾਰੀ ਕੋਈ ਨਜਾਇਜ਼ ਹੁੰਦੀ ਹੈ, ਫਿਰ ਹਰਖ ਸਾਰੇ ਘੱਬੜ ਜਾਂਦੇ ਨੇ। ਬਹੁਤ ਘੱਟ ਇੰਡਸਟਰੀ ਦੇ ਗਾਇਕ ਹੋਣਗੇ ਜਿਨ੍ਹਾਂ ਨੇ ਆਪਣਾ ਸਾਰਾ ਹਿਸਾਬ ਕਿਤਾਬ ਬਹੁਤਿਆਂ ਨੇ ਮੈਨੇਜਰਾਂ ਨੂੰ ਦਿੱਤਾ ਹੁੰਦਾ। ਮੈਨੂੰ ਪਤਾ ਲੱਗਿਆ ਸੀ ਕਿ ਤੁਹਾਡਾ ਲੈਣ ਦੇਣ ਦਾ ਜੋ ਵੀ ਹਿਸਾਬ ਕਿਤਾਬ ਤੁਸੀਂ ਆਪਣੇ ਫਾਦਰ ਸਾਹਿਬ ਨੂੰ ਦਿੱਤਾ। ਹਾਂਜੀ।
ਫਾਦਰ ਸਾਹਿਬ ਹੀ ਦੇਖਦਾ ਸਾਰਾ। ਇਹਦਾ ਕੋਈ ਖਾਸ ਕਾਰਨ ਹੈ? ਖਾਸ ਕਾਰਨ ਵੀ ਕੋਈ ਇਦੋਂ ਲੋਇਲ ਬੰਦਾ ਹੀ ਨਹੀਂ ਮਿਲਦਾ ਤੁਹਾਨੂੰ। ਹੈਗੇ ਨੇ ਭਰਾ ਕੋਈ ਹੋਰ ਜਿਹੜਾ ਸਾਂਭਦੇ ਨੇ ਮਾੜਾ ਮੋਟਾ, ਪਰ ਮੋਟਾ ਲੈਣ ਦੇਣ ਸਾਰਾ ਡੈਡੀ ਹੀ ਦੇਖਦੇ ਨੇ। ਸਿੱਧੂ ਬਾਈ, ਜਿਸ ਤਰ੍ਹਾਂ ਤੁਸੀਂ ਮਹਿਲ ਵਰਗਾ ਜਿਹੜਾ ਘਰ ਬਣਾ ਰਹੇ ਹੋ ਜੀ, ਇਹ ਲੋਕ ਕਹਿੰਦੇ ਹੁੰਦੇ ਆ ਕਿ ਮੈਂ ਛੋਟੀ ਜਿਹੀ ਕੋਠੀ ਪਾਉਣੀ ਆ ਜਾਂ ਮੈਂ 2 ਮੰਜ਼ਲੀ ਪਾਉਣੀ ਆ। ਤੁਹਾਡਾ ਤਾਂ ਇੱਕ ਕਿਸਮ ਦਾ, ਮੈਂ ਜਿਸ ਤਰ੍ਹਾਂ ਮੈਂ ਆ ਕੇ ਝਾਕੀ ਮਾਰੀ ਤਾਂ ਮੈਨੂੰ ਲੱਗਿਆ ਕਿ ਇੱਕ ਮਹਿਲ ਹੀ ਆ। ਜੀ। ਕੋਈ ਸੁਪਨਾ ਸੀਗਾ ਇਸ ਚੀਜ਼ ਦਾ ਪਹਿਲਾਂ? ਨਹੀਂ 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 ਨਹੀਂ, ਉਹ ਪਤਾ ਸੁਪਨਾ ਕੁਛ ਨਹੀਂ ਸੀ। ਮੈਨੂੰ ਤਾਂ ਘਰ ਘੁਰ ਪਾਉਣ 'ਚ ਇੰਟਰਸਟ ਹੀ ਕੋਈ ਨਹੀਂ ਹੈਗਾ ਜੀ। ਅੱਛਾ। ਵੀ ਜਾਂ ਘਰ ਪਾ ਏਡਾ ਘਰ ਹੋਵੇ। ਤੁਹਾਨੂੰ ਮੈਂ ਦੱਸਿਆ ਮੈਨੂੰ ਸ਼ੌਂਕ ਹੈ ਲੋਹੇ ਦਾ, ਵੀ ਮੱਥਾ ਮਾਰਦਾ ਹੋਵੇ, ਉਹ ਹੋਵੇ, ਹਾਲ ਹੋਣ, ਟਰਾਲਾ ਹੋਵੇ, ਤਵੀਆਂ ਹੋਣ, ਟਰੈਕਟਰ ਹੋਣ, ਜੀਪਾਂ ਹੋਣ, ਗੱਡੀਆਂ ਹੋਣ, ਕਾਰਾਂ ਹੋਣ, ਵੀ ਮੈਨੂੰ ਇਹੋ ਜਿਹੇ ਸ਼ੌਂਕ ਨੇ। ਵੈਪਨ ਹੋਣ, ਵੀ ਉਹ ਘਰ ਦਾ ਤਾਂ ਲੋੜ ਸੀ। ਤੁਸੀਂ ਦੇਖ ਕੇ ਆਓ ਘਰ ਆਪਣਾ, ਘਰ ਛੋਟਾ ਹੈਗਾ, ਸਪੇਸ ਥੋੜੀ ਆ, ਪੁਰਾਣਾ ਹੋ ਗਿਆ ਹੁਣ, ਉਹ ਲੋਕ ਬਾਹਲੇ ਜ਼ਿਆਦਾ ਆਉਂਦੇ ਨੇ ਹਨਾ। ਫਿਰ ਉਹ ਲੋੜ ਦੇ ਮੁਤਾਬਕ ਮੈਨੂੰ ਘਰ ਪਾਉਣਾ ਹੀ ਪੈਣਾ ਸੀ। ਤੇ ਮੈਨੂੰ ਘਰ ਦੀ ਮੇਰੀ ਇਹ ਸੀ ਇੱਛਾ ਵੀ ਕੋਈ ਥੋੜਾ ਜਿਹਾ ਪੁਰਾਣਾ ਸਟਾਈਲ ਹੋਵੇ, ਜਿਹਨੂੰ ਕਦੇ ਬਦਲ ਦੀ ਲੋੜ ਹੀ ਨਾ ਪਵੇ, ਖੁੱਲਾ ਡੁੱਲਾ ਹੋਵੇ ਬਸ। ਉਹਦੇ ਵਿੱਚ ਕੋਈ ਖਾਸ ਹੋਰ ਇਸ ਨਾ ਤਰ੍ਹਾਂ ਕੋਈ ਖਾਸ ਨਹੀਂ, ਸਿੰਪਲ। ਕਮਰੇ ਬਹੁਤ ਵੱਡੇ ਨੇ ਕਹਿੰਦੇ? ਕਮਰੇ ਫਿਰ ਜੀ ਹੁਣ ਆਪਣੇ ਤਾਂ ਖੁੱਲੇ ਡੁੱਲੇ ਚੱਲਦੇ ਸਾਰਾ ਕੁਝ, ਇਹ ਹਵਾ ਆਰ ਪਾਰ ਹੋਵੇ ਵਧੀਆ, ਐ ਗੱਲਾਂ ਬਾਤਾਂ ਆਹ ਜੀ।